ਰੇਡੀਓ ਸੁਰ ਸਿੰਘ ਤੋਂ ਜਿਵੇਂ ਅਸੀਂ ਪਹਿਲਾਂ ਤੁਹਾਡੇ ਨਾਲ ਦੱਸਿਆ ਜੀ ਕਿ ਅਸੀਂ ਵਿਸ਼ੇਸ਼ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਆਯੁਰਵੈਦਿਕ ਜਿਹੜੀ ਹੈ ਜੀ ਹੈਲਥ ਪ੍ਰਣਾਲੀ, ਯਾਨੀ ਕਿ ਇੱਕ ਇਲਾਜ ਆਯੁਰਵੈਦਿਕ ਤਰੀਕੇ ਨਾਲ ਕੀਤਾ ਜਾਂਦਾ ਜੀ ਜੀ। ਸਾਡੇ ਨਾਲ ਪੰਜਾਬ ਤੋਂ ਬਹੁਤ ਹੀ ਚੰਡੀਗੜ੍ਹ ਤੋਂ ਮਸ਼ਹੂਰ ਡਾਕਟਰ, ਉੱਥੋਂ ਦੇ ਡਾਕਟਰ ਵਿਕਰਮ ਚੌਹਾਨ, ਉਹ ਸਾਡੇ ਨਾਲ ਲਾਈਨ ਤੇ ਹਾਜ਼ਰ ਨੇ। ਅਸੀਂ ਇੱਕ ਅੱਜ ਪਹਿਲੇ ਦਿਨ ਉਹਨਾਂ ਨਾਲ ਗੱਲਬਾਤ ਲੈ ਕੇ ਹਾਜ਼ਰ ਹੋ ਰਹੇ ਹਾਂ ਔਰ ਉਮੀਦ ਕਰਾਂਗੇ ਕਿ ਵੱਧ ਤੋਂ ਵੱਧ ਇਹ ਗੱਲਬਾਤ ਤੁਹਾਡੇ ਵਾਸਤੇ ਇਨਫੋਰਮੇਟਿਵ ਹੋਵੇ, ਜਿਸ ਤੋਂ ਵੱਧ ਜਾਣਕਾਰੀ ਤੁਸੀਂ ਹਾਸਿਲ ਕਰ ਸਕੋ। ਆਯੁਰਵੈਦਿਕ ਇੱਕ ਬੜਾ ਪੁਰਾਣਾ ਤਰੀਕਾ ਹੈ ਜੀ ਇਲਾਜ ਦਾ ਔਰ ਸਿਹਤ ਸੰਭਾਲ ਦਾ। ਤੇ ਆਓ ਡਾਕਟਰ ਸਾਹਿਬ ਤੋਂ ਜਾਣਦੇ ਹਾਂ ਜੀ ਕੀ ਹੈ ਆਯੁਰਵੈਦਿਕ ਔਰ ਕਿਵੇਂ ਅੱਜ ਦੇ ਸਮੇਂ 'ਚ ਇਸਨੂੰ ਵੇਖਿਆ ਜਾਂਦਾ। ਸਭ ਤੋਂ ਪਹਿਲਾਂ ਆਓ ਉਹਨਾਂ ਨੂੰ ਜੀ ਆਇਆਂ ਕਹਿੰਦੇ। ਡਾਕਟਰ ਸਾਹਿਬ ਤੁਹਾਡਾ ਸਵਾਗਤ ਹੈ ਜੀ ਰੇਡੀਓ। ਥੈਂਕ ਯੂ ਜੀ, ਵੈਲਕਮ ਕਰਦੇ ਹਾਂ ਜੀ। ਥੈਂਕ ਯੂ ਜੀ, ਥੈਂਕ ਯੂ ਵੈਰੀ ਮਚ। ਸਤਿ ਸ਼੍ਰੀ ਅਕਾਲ ਜੀ, ਨਮਸਤੇ ਸਾਰਿਆਂ ਨੂੰ ਮੇਰੇ ਵੱਲੋਂ। ਤੇ ਬਹੁਤ ਅੱਛਾ ਤੁਸੀਂ ਅੱਜ ਕੀਤਾ ਕਿ ਆਯੁਰਵੇਦ ਬਾਰੇ ਦੱਸਣ ਬਾਰੇ ਲੋਕਾਂ ਨੂੰ ਕੋਸ਼ਿਸ਼ ਕੀਤੀ ਹੈ ਵੀ ਐਡਮਿੰਟਨ ਦੇ ਲੋਕਾਂ ਨੂੰ, ਕੈਨੇਡਾ ਦੇ ਲੋਕਾਂ ਨੂੰ ਵੀ ਪਤਾ ਲੱਗੇ ਵੀ ਆਯੁਰਵੇਦ ਕਿੰਨਾ ਵਧੀਆ ਸਿਸਟਮ ਹੈ ਸਾਡੇ ਇੰਡੀਆ ਦਾ। ਆਯੁਰਵੇਦ ਦੋ ਸ਼ਬਦਾਂ ਦੇ ਮਿਲਣ ਨਾਲ ਬਣਿਆ, ਆਯੁਰ ਔਰ ਵੇਦ। ਆਯੁਰ ਮਤਲਬ ਲਾਈਫ, ਵੇਦ ਮਤਲਬ ਨੌਲੇਜ। ਇਹ ਇਕੱਲਾ ਇੱਕ ਮੈਡੀਕਲ ਸਿਸਟਮ ਤਾਂ ਹੈਗਾ ਹੀ ਹੈ, ਪਰ ਇਹ ਵੀ ਦੱਸਦਾ ਹੈ ਕਿ ਲਾਈਫ ਨੂੰ ਜੀਣਾ ਕਿੱਦਾਂ ਹੈਗਾ। ਆਯੁਰ ਮਤਲਬ ਆਯੂ ਕਹਿੰਦੇ ਨਾ, ਆਯੂ ਮਤਲਬ ਜੀਵਨ। ਤੇ ਅਸੀਂ ਕਿੰਨੇ ਸਾਡਾ ਅੱਜ ਕੱਲ੍ਹ ਬਿਮਾਰੀਆਂ ਬਹੁਤ ਫੈਲ ਗਈਆਂ ਨੇ, ਜ਼ਿਆਦਾਤਰ ਲਾਈਫ ਸਟਾਈਲ ਕਰਕੇ, ਸਾਡਾ ਰਹਿਣ ਸਹਿਣ ਕਰਕੇ, ਖਾਣ ਪੀਣ ਕਰਕੇ। ਉਹਦੇ ਕਰਕੇ ਨਾ ਲੋਕਾਂ ਦਾ ਸਟ੍ਰੈਸ ਲੈਵਲ ਬਹੁਤ ਜ਼ਿਆਦਾ ਹੈ। ਉਹਦੇ ਕਰਕੇ ਅੱਜ ਕੱਲ੍ਹ ਇੰਨੇ ਲੋਕੀ ਬਿਮਾਰ ਹੋ ਰਹੇ ਨੇ। ਉੱਪਰੋਂ ਅੰਗਰੇਜ਼ੀ ਦਵਾਈਆਂ ਲੋਕੀ ਇੰਨੀਆਂ ਖਾਂਦੇ ਨੇ, ਉਸ ਕਰਕੇ ਨਾ ਆਯੁਰਵੇਦ ਦੀ ਵੈਲਿਊ ਤਾਂ ਬਹੁਤ ਜ਼ਿਆਦਾ ਹੈਗੀ ਹੈ। ਤੇ ਜਿਸ ਵੇਦ ਦੇ ਵਿੱਚ ਨੌਲੇਜ ਦੱਸੀ ਗਈ ਹੈ ਕਿ ਜੀਵਨ ਨੂੰ ਕਿੱਦਾਂ ਜੀਣਾ ਹੈ, ਉਹਨੂੰ ਆਯੁਰਵੇਦ ਕਿਹਾ ਜਾਂਦਾ ਹੈ। ਅੱਜ ਤੋਂ ਜਦੋਂ ਸ੍ਰਿਸ਼ਟੀ ਦੀ ਰਚਨਾ ਕੀਤੀ ਬ੍ਰਹਮਾ ਨੇ, ਲਾਰਡ ਬ੍ਰਹਮਾ ਨੇ ਜਦੋਂ ਸ੍ਰਿਸ਼ਟੀ ਦੀ ਰਚਨਾ ਕੀਤੀ, ਤੇ ਉਦੋਂ ਜਿੱਦਾਂ ਅਸੀਂ ਕਾਰ ਖਰੀਦ ਕੇ ਲਿਆਈ ਦੀ ਨਾ, ਕਾਰ ਨਾਲ ਇੱਕ ਮੈਨੂਅਲ ਮਿਲਦਾ, ਕਿਤਾਬ ਮਿਲਦੀ ਹੈ ਵੀ ਇਹਨੂੰ ਕਿੱਦਾਂ ਗੇਅਰ ਪਾਉਣਾ, ਕਿੱਦਾਂ ਇਹਦਾ ਸਟਾਰਟ ਕਰਨਾ, ਕਿੱਦਾਂ ਕੀ ਕਰਨਾ ਹੈਗਾ। ਹਰ ਟੀਵੀ ਨਾਲ ਵੀ ਮੈਨੂਅਲ ਮਿਲਦਾ, ਫੋਨ ਨਾਲ ਵੀ ਮੈਨੂਅਲ ਮਿਲਦਾ। ਏਦਾਂ ਹੀ ਰੱਬ ਨੇ ਜਿੱਦਾਂ ਸਾਨੂੰ ਬਣਾਇਆ ਤੇ ਸਾਡੇ ਨਾਲ ਇੱਕ ਮੈਨੂਅਲ ਦਿੱਤਾ, ਉਹ ਆਯੁਰਵੇਦ ਹੈਗਾ। ਕਿਆ ਬਾਤ ਹੈ ਜੀ, that's a good way to put it. So basically how to live, when we should sleep, when we should get up, ਕਦੋਂ ਸਾਨੂੰ ਅਸੀਂ ਕੀ ਖਾਣਾ ਚਾਹੀਦਾ। ਕਈ ਵਿਰੋਧੀ ਅੰਨ ਨਹੀਂ ਖਾਣਾ ਚਾਹੀਦਾ, ਜਿੱਦਾਂ ਖੱਟਾ, ਦੁੱਧ ਦੇ ਨਾਲ ਖੱਟਾ ਨਹੀਂ ਲੈਣਾ ਚਾਹੀਦਾ, ਹਨਾ। ਘਿਓ ਦੇ ਨਾਲ ਸ਼ਹਿਦ ਇਕੱਠਾ ਮਿਕਸ ਕਰਦੇ ਤਾਂ ਪੋਇਜ਼ਨ ਬਣ ਜਾਂਦਾ ਹੈ, ਇਹ ਆਯੁਰਵੇਦ ਚ ਲਿਖਿਆ। ਤੇ ਇਹੋ ਜਿਹੀਆਂ ਚੀਜ਼ਾਂ ਜਿੱਦਾਂ ਕੀ ਕਹਿੰਦੇ ਨੇ, ਕਿੰਨੇ ਵਜੇ ਉੱਠਣਾ, ਕਿੰਨੇ ਵਜੇ ਸੌਣਾ। ਜਿਵੇਂ ਤੁਸੀਂ ਗੱਲ ਕੀਤੀ ਨਾ ਕਿ ਪੁਰਾਣਿਕ ਫੂਡ ਕਿਹੜੇ ਨੇ, ਜ਼ੀਰੋ ਪੁਰਾਣੇ ਕਿਹੜੇ ਨੇ, ਪੋਜ਼ਿਟਿਵ ਨੈਗੇਟਿਵ ਕੀ ਨੇ, ਬਹੁਤ ਕੁਝ ਹੈ। ਹਾਂਜੀ, ਬਹੁਤ ਕੁਛ ਹੈ ਜੀ ਆਯੁਰਵੇਦ ਚ, ਹਨਾ। ਜਿੱਦਾਂ ਮਿਕਸ ਕਰ ਲੈਂਦੇ ਨੇ। ਤੁਹਾਡੇ ਦੱਸਣ ਮੁਤਾਬਕ ਇਲਾਜ ਤਾਂ ਹੈ, ਪਰ ਉਹਦੇ ਨਾਲ ਪ੍ਰੀਵੈਂਸ਼ਨ ਦੀ ਗੱਲ ਵੀ ਕਰਦਾ ਹੈ। ਬਿਲਕੁਲ, ਇਲਾਜ ਵੀ ਹੈਗਾ। ਐਸੀਆਂ ਬਿਮਾਰੀਆਂ ਦਾ ਇਲਾਜ ਹੈ ਜਿਹੜੀਆਂ ਕਿ ਅਸੀਂ ਦੇਖੋ ਨਾ, ਇੰਨੀ ਸਾਲ ਪੁਰਾਣੀ ਲਾਰਡ ਬ੍ਰਹਮਾ ਨੇ ਜਿਹੜੀ ਸਾਇੰਸ ਲਿਖ ਦਿੱਤੀ ਕਿ ਸ੍ਰਿਸ਼ਟੀ ਨੂੰ ਚਲਾਉਣਾ ਕਿੱਦਾਂ ਹੈਗਾ, ਉਹਦੇ ਵਾਸਤੇ ਆਯੁਰਵੇਦ ਰੱਖਿਆ। ਉਸ ਤੋਂ ਬਾਅਦ ਉਹ ਪਹਿਲਾਂ ਹੈਵਨ 'ਚ ਹੀ ਹੁੰਦਾ ਸੀਗਾ। ਇਟ ਇਜ਼ ਅ ਸਾਇੰਸ ਆਫ ਗॉड्स, ਬੇਸਿਕਲੀ ਗॉड ਵਾਸਤੇ, ਹਨਾ। ਉਸ ਤੋਂ ਬਾਅਦ ਅਰਥ ਤੇ ਆਇਆ ਜਦੋਂ ਰਿਸ਼ੀ ਮੁਨੀਆਂ ਨੇ ਦੇਖਿਆ ਕਿ ਬਹੁਤ ਬਿਮਾਰੀਆਂ ਫੈਲ ਗਈਆਂ ਨੇ, ਤੇ ਉਦੋਂ ਰਿਸ਼ੀ ਭਾਰਦਵਾਜ ਜਿਹੜੇ ਨੇ ਲਾਰਡ ਇੰਦਰ ਤੋਂ ਲੈ ਕੇ ਆਏ ਅਰਥ ਦੇ ਉੱਪਰ ਇਹ ਗਿਆਨ। ਤੇ ਮਤਲਬ ਐਸੀਆਂ ਬਿਮਾਰੀਆਂ ਜਿੱਦਾਂ ਸ਼ੂਗਰ ਹੋ ਗਈ, ਬਲੱਡ ਪ੍ਰੈਸ਼ਰ ਹੋ ਗਿਆ, ਹੋਰ ਸਕਿਨ ਪ੍ਰੋਬਲਮ, ਸੋਰੀਆਸਿਸ, ਲੀਵਰ ਫੇਲੀਅਰ, ਐਸੀਆਂ ਬਿਮਾਰੀਆਂ ਜਿਨ੍ਹਾਂ ਦਾ ਅਸੀਂ ਆਯੁਰਵੇਦ 'ਚ ਪ੍ਰੋਪਰ ਤਰੀਕੇ ਨਾਲ ਵਧੀਆ ਇਲਾਜ ਕਰ ਸਕਦੇ ਹਾਂ। ਐਸੀਆਂ ਜੜੀਆਂ ਬੂਟੀਆਂ ਹੈਗੀਆਂ ਨੇ ਇਸ ਸੰਸਾਰ 'ਚ ਲੱਗੀਆਂ ਹੋਈਆਂ, ਨੋਟ ਓਨਲੀ ਇਨ ਇੰਡੀਆ ਬਟ ਆਲਸੋ ਐਵਰੀਵੇਅਰ ਇਨ ਦਾ ਵਰਲਡ। ਜਿਹੜਾ ਆਯੁਰਵੇਦ ਹੈ ਨਾ, ਉਹ ਸੀਮਿਤ ਨਹੀਂ ਹੈਗਾ, ਕਿਉਂਕਿ ਦੇਖੋ ਨਾ, ਰੱਬ ਨੇ ਤਾਂ ਪੂਰੀ ਪ੍ਰਿਥਵੀ ਇੱਕੋ ਬਣਾਈ ਸੀਗੀ, ਉਹਦੇ ਹਿਸਾਬ ਨਾਲ ਤਾਂ ਬਾਰਡਰ ਸੀਗੇ ਹੀ ਨਹੀਂ। ਉਹਨੇ ਤਾਂ ਬੂਟੀਆਂ ਸਾਰੇ ਵਰਲਡ 'ਚ ਲਾਈਆਂ ਨੇ। ਤੇ ਮੈਂ ਕਈ ਵਾਰੀ ਜਾਂਦਾ, ਯੂਰਪ ਜਾਂਦਾ ਜਾਂ ਅਮਰੀਕਾ ਜਾਂਦਾ, ਮੈਂ ਹੈਰਾਨ ਹੁੰਦਾ, ਇੰਨੀਆਂ ਜਿਹੜੀਆਂ ਆਯੁਰਵੇਦ 'ਚ ਲਿਖੀਆਂ ਹੋਈਆਂ ਬੂਟੀਆਂ ਨੇ ਉਹ ਉੱਥੇ ਲੱਗੀਆਂ ਨੇ। ਇੱਥੇ ਸਾਡੇ ਕਈ ਵਾਰੀ ਇੰਡੀਆ 'ਚ ਨਹੀਂ ਮਿਲਦੀਆਂ, ਉੱਥੇ ਜਿੰਨੀਆਂ ਜ਼ਿਆਦਾ ਮਿਲ ਜਾਂਦੀਆਂ ਨੇ। ਇੱਥੇ ਸਾਨੂੰ ਉੱਥੇ ਹਿਮਾਲਿਆ ਪਰਬਤ ਜਾਣਾ ਪੈਂਦਾ। ਇੱਕ ਵਾਰੀ ਮੈਂ ਜੜੀ ਬੂਟੀ, ਜੇ ਮੈਂ ਯੂਰਪ ਗਿਆ, ਉੱਥੇ ਜਿਹੜਾ ਭੋਜ ਪੱਤਰ ਹੈ ਨਾ, ਭੋਜ ਪੱਤਰ ਜਿੱਥੇ ਸਾਡੇ ਸਾਰੇ ਵੇਦ ਲਿਖੇ ਗਏ ਨੇ, ਉਹ ਸਾਡੇ ਇੰਡੀਆ ਤਾਂ ਬੜੀ ਮੁਸ਼ਕਿਲ ਨਾਲ ਉਹ ਪਹਾੜਾਂ 'ਚ ਮਿਲਦਾ, ਹਿਮਾਲਿਆ ਪਰਬਤ। ਉੱਥੇ ਮੈਂ ਕਿਤੇ ਯੂਰੋਪੀਅਨ ਕੰਟਰੀ ਗਿਆ, ਮੈਸੀਡੋਨੀਆ ਦਾ ਨਾਂ, ਉੱਥੇ ਆਮ ਲੱਗਾ ਭੋਜ ਪੱਤਰ ਸਾਰੇ।
ਅੱਛਾ ਜੀ। ਹਾਂਜੀ ਤੇ ਹਾਂਜੀ ਇਸ ਚੀਜ਼ ਦੀ ਜਾਣਕਾਰੀ ਵੀ ਨੌਲੇਜ ਵੀ ਹੋਣੀ ਚਾਹੀਦੀ ਹੈ ਨਾ। ਇਹ ਤਾਂ ਆਮ ਕੋਈ ਵੀ ਇਨਸਾਨ ਹੈ, ਕੋਈ ਅਸੀਂ ਕੋਈ ਤੁਰੇ ਫਿਰਦੇ ਸਾਨੂੰ ਲੱਗਦਾ ਕਿ ਠੀਕ ਹੈ ਉਹਦੇ ਕੋਈ ਜਿਹੜੀਆਂ ਵੈਸੇ ਬੂਟੀਆਂ ਨੇ ਕੁਦਰਤੀ ਜੋਗੀਆਂ ਨੇ, ਪਰ ਪਤਾ ਹੋਵੇ ਤਾਂ ਹੀ ਤੁਹਾਨੂੰ ਉਹਦੀ ਵੈਲਿਊ ਹੁੰਦੀ ਹੈ। ਬਿਲਕੁਲ ਠੀਕ ਹੈ ਜੀ, ਬੂਟੀਆਂ ਦੀ ਪਛਾਣ ਕਰਨੀ ਚਾਹੀਦੀ ਹੈ। ਸਾਡੇ ਆਸ ਪਾਸ ਕੀ ਕਿਹੜੀਆਂ ਇੰਨੀਆਂ ਕੀਮਤੀ ਜੜੀ ਬੂਟੀਆਂ ਨੇ। ਕੱਲ ਪਰਸੋਂ ਮੇਰੇ ਕੋਲ ਕੋਈ ਬਾਹਰ ਕੈਲੀਫੋਰਨੀਆ ਤੋਂ ਆਏ ਸੀ 10-12 ਅੰਗਰੇਜ਼, ਉਹ ਖੁਦ ਵੀ ਕੁਛ ਉਹਨਾਂ ਚੋਂ ਡਾਕਟਰ ਵੀ ਸੀਗੇ ਤੇ ਉਹਨਾਂ ਨੂੰ ਮੈਂ ਸਾਰੀਆਂ ਇੱਥੇ ਚੰਡੀਗੜ੍ਹ 'ਚ ਲੱਗੀਆਂ ਬੂਟੀਆਂ, ਕੁਛ ਤਾਂ ਮੈਂ ਆਪ ਹੀ ਲਾਏ ਨੇ ਪੇੜ। ਉਹਨਾਂ ਨੂੰ ਮੈਂ ਆਮਲਾ ਦਿਖਾਇਆ, ਆਮਲਾ ਖਵਾਇਆ ਉਹਨਾਂ ਨੂੰ। ਮੈਂ ਕਿਹਾ ਦੇਖੋ ਆਮਲਾ ਵੈਸੇ ਖੱਟਾ ਹੈਗਾ, ਪਾਣੀ ਉਹਨਾਂ ਦੇ ਮਗਰੋਂ ਪੀਓ ਤਾਂ ਮਿੱਠਾ ਹੋ ਜਾਂਦਾ। ਬੜੇ ਹੈਰਾਨ ਹੋਏ ਕਿ ਇਹੋ ਜਿਹੀ ਕੁਦਰਤ 'ਚ ਇਹੋ ਜਿਹੀਆਂ ਚੀਜ਼ਾਂ ਨੇ। ਹਰੜ, ਬੇੜਾ, ਆਮਲਾ ਲੱਗਾ ਹੋਇਆ, ਹੋਰ ਬੜੀਆਂ ਚੀਜ਼ਾਂ ਆਮ ਲੱਗੀਆਂ ਨੇ ਜਿਨ੍ਹਾਂ ਨੂੰ ਅਸੀਂ ਮਤਲਬ ਆਪਣੇ ਘਰ ਬੈਠੇ ਹੀ ਕਈ ਬਿਮਾਰੀਆਂ ਦਾ ਇਲਾਜ ਕਰ ਸਕਦੇ ਹਾਂ। ਮੰਨ ਲਓ ਕਿਸੇ ਨੂੰ ਮੰਨ ਲਓ ਬਲੱਡ ਪ੍ਰੈਸ਼ਰ ਹੀ ਹੈਗਾ, ਉਹ ਸਰਪਗੰਧਾ ਨਾਮ ਦੀ ਜੜੀ ਬੂਟੀ ਹੈ, ਉਹਦਾ ਸਰਪਗੰਧਾ ਦਾ ਚੂਰਨ ਬਲੱਡ ਪ੍ਰੈਸ਼ਰ ਨੂੰ ਐਸਾ ਠੀਕ ਕਰਦਾ ਕਿ ਉਹ ਮੁੜ ਕੇ ਆਉਂਦਾ ਹੀ ਨਹੀਂ। ਹਾਂ ਜਿੱਦਾਂ ਠੀਕ ਹੈ ਜੀ। ਤੇ ਹੋਰ ਇੱਕ ਡਾਕਟਰ ਸਾਹਿਬ ਦੁਨੀਆ ਦੇ ਵਿੱਚ ਇੱਕ ਬੜੀ ਵੱਡੀ ਹੁਣ ਤਬਦੀਲੀ ਆ ਰਹੀ, ਕਿਉਂਕਿ ਲੋਕਾਂ ਨੇ ਜੋ ਵੈਸਟਰਨ ਮੈਡੀਸਨ ਸਿਸਟਮ ਹੈਗਾ, ਜੋ ਦਵਾਈਆਂ ਨੇ, ਉਸ ਤੋਂ ਬਾਅਦ ਜਿਹਦੇ ਬਹੁਤ ਸਾਰੇ ਨੈਗੇਟਿਵ ਇਫੈਕਟਸ ਹਨ, ਉਸ ਤੋਂ ਬਾਅਦ ਹੁਣ ਲੋਕਾਂ ਦਾ ਇਵਨ ਇੱਥੋਂ USA ਤੋਂ ਹਰ ਪਾਸੇ ਇੱਕ ਚੀਜ਼ ਹੈ ਕਿ ਭਾਰਤ ਦੇ ਪਾਸੇ ਨੂੰ ਰੁੱਖ ਕਰਦੇ ਨੇ, ਭਾਵੇਂ ਉਹ ਕੋਈ ਮੈਡੀਟੇਸ਼ਨ ਦੀ ਗੱਲ ਹੋਵੇ, ਭਾਵੇਂ ਯੋਗਾ ਦੀ ਗੱਲ ਹੋਵੇ, ਤੇ ਭਾਵੇਂ ਫਿਰ ਆਯੁਰਵੈਦਾ ਦੀ ਗੱਲ ਹੋਵੇ, ਕਿਉਂਕਿ ਉਦੋਂ ਦੇ ਇੱਧਰਲੇ ਸਿਸਟਮ ਤੋਂ ਹੌਲੀ ਹੌਲੀ ਲੋਕ ਜਿਹੜੇ ਨੇ ਉਹ ਇੱਕ ਜਿਹੜਾ ਸਹੀ ਤੇ ਇੱਕ ਜਿਹੜਾ ਸਰਲ ਉਪਾਅ ਲੱਭਣ ਦੀ ਕੋਸ਼ਿਸ਼ ਦੇ ਵਿੱਚ ਹੁਣ ਭਾਰਤ ਦਾ ਰੁੱਖ ਕਰ ਰਹੇ ਨੇ। ਫਿਰ ਵਿੱਚ ਜੋ ਦਵਾਈਆਂ ਦੀ ਤੁਸੀਂ ਆਯੁਰਵੈਦਾ ਦੀ ਵੀ ਗੱਲ ਕੀਤੀ ਹੈ ਕਿ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਕੁਝ ਲੋਕ ਤੁਹਾਡੇ ਕੋਲ ਆਏ ਹੋਏ ਸਨ, ਈਵਨ ਡਾਕਟਰ ਜਿਹੜੇ ਜਾਣਨਾ ਚਾਹੁੰਦੇ ਨੇ ਕਿ ਕਿਵੇਂ ਇਹ ਸਦੀਆਂ ਤੋਂ ਇਲਾਜ ਹੁੰਦਾ ਰਿਹਾ, ਤੇ ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਅੱਜ ਦੀ ਮੈਡੀਸਨ ਜਿਹੜੀ ਇੱਥੋਂ ਹੈ ਵੈਸਟਰਨ ਵਰਲਡ ਦੀ ਮੈਡੀਸਨ, ਤੇ ਜਾਂ ਆਯੁਰਵੈਦਾ ਨੂੰ ਕਿਵੇਂ ਤੁਸੀਂ ਡਿਫਰੈਂਸ਼ੀਏਟ ਕਰਦੇ ਹੋ? ਦੇਖੋ ਜੀ, ਦੋ ਤਰੀਕਿਆਂ ਨਾਲ ਇਲਾਜ, ਤਿੰਨ ਤਰੀਕੇ ਨਾਲ ਇਲਾਜ ਹੁੰਦਾ ਆਯੁਰਵੇਦ ਦੇ ਹਿਸਾਬ ਨਾਲ। ਇੱਕ ਹੁੰਦਾ ਇੱਕ ਤਾਂ ਬਿਮਾਰੀ ਦਾ ਜੜ ਤੋਂ ਇਲਾਜ ਕਰਨਾ, ਇੱਕ ਹੈ ਸਿੰਪਟੋਮੈਟਿਕ ਇਲਾਜ ਕਰਨਾ, ਇੱਕ ਹੈ ਕਿ ਬਿਲਕੁਲ ਥੋੜਾ ਬਹੁਤ ਜੜ ਤੋਂ ਵੀ ਕਰ ਦੇਣਾ, ਥੋੜਾ ਬਹੁਤ ਸਿੰਪਟੋਮੈਟਿਕ ਵੀ ਕਰ ਦੇਣਾ। ਆਯੁਰਵੈਦਿਕ ਜਿਹੜਾ ਹੈਗਾ ਉਹ ਜੜ ਤੋਂ ਇਲਾਜ ਕਰਨ ਵਾਲੀ ਪੱਧਤੀ ਹੈ। ਜਿਹੜੇ ਪੁਰਾਣੇ ਰਿਸ਼ੀ ਮੁਨੀ ਸੀ ਉਹ ਸੋਚਦੇ ਸੀ ਕਿ ਕਿਸੇ ਬਿਮਾਰੀ ਦਾ ਇਲਾਜ ਜੜ ਤੋਂ ਕਰਿਆ ਜਾਵੇ, ਤੇ ਮਾਡਰਨ ਮੈਡੀਕਲ ਸਿਸਟਮ ਹੈ ਉਹ ਇਮੀਡੀਏਟਲੀ ਸਿੰਪਟੋਮੈਟਿਕ ਟ੍ਰੀਟਮੈਂਟ 'ਚ ਬਿਲੀਵ ਕਰਦਾ। ਕਵਰ ਅਪ ਕਰ ਦਿਓ, ਕਿਸੇ ਨੂੰ ਸੱਟ ਲੱਗੀ ਹੈ, ਦਰਦਾਂ ਦੁਰਦਾਂ ਦੀਆਂ, ਗੋਡਿਆਂ ਦੀ ਦਰਦਾਂ ਦੀਆਂ ਦਵਾਈਆਂ ਦੇਈ ਜਾਂਦੇ ਨੇ। ਉਹਦੇ ਕਰਕੇ ਕੀ ਹੁੰਦਾ ਕਿ ਦਰਦਾਂ ਤਾਂ ਠੀਕ ਰਹਿੰਦੀਆਂ ਨੇ, ਪਰ ਅਲਟੀਮੇਟਲੀ ਕੋਈ ਐਸਿਡਿਟੀ, ਅਲਸਰ, ਹੋਰ ਕਈ ਸਾਈਡ ਇਫੈਕਟਸ ਹੁੰਦੇ ਨੇ। ਆਯੁਰਵੇਦ 'ਚ ਜਿੱਦਾਂ ਹੁਣ ਅਸੀਂ ਸਾਨੂੰ ਨਾ ਕਿਚਨ ਦੇ ਵਿੱਚ ਇੰਨੀਆਂ ਜੜੀਆਂ ਬੂਟੀਆਂ ਹੈਗੀਆਂ ਨੇ ਸਾਡੀ ਇੰਡੀਅਨ ਕਿਚਨ 'ਚ ਕਿ ਅਸੀਂ ਇੰਨਾ ਕੁਛ ਘਰ ਬੈਠੇ ਠੀਕ ਕਰ ਸਕਦੇ ਹਾਂ। ਜਿੱਦਾਂ ਹਲਦੀ ਦੇ ਨਾਲ ਅਸੀਂ ਈਵਨ ਜਿਹੜੇ ਜਿੰਨੇ ਜੁਆਇੰਟ ਪੇਨਸ ਨੇ, ਟਿਊਮਰਸ ਨੇ, ਕੈਂਸਰ ਨੇ, ਡਾਇਬਟੀਜ਼ ਹੈ, ਹਨਾ, ਇਹੋ ਜਿਹੀਆਂ ਸਕਿਨ ਪ੍ਰੋਬਲਮਸ ਨੇ, ਨਿੰਮ ਨਾਲ ਸਕਿਨ ਪ੍ਰੋਬਲਮ ਠੀਕ ਹੋ ਜਾਂਦੀਆਂ ਨੇ। ਤੇ ਇਹ ਸਾਰੀਆਂ ਜਿਹੜੀਆਂ ਹੁਣ ਕਿਸੇ ਨੂੰ ਪੇਟ ਦਰਦ ਹੋਵੇ ਉਹਨੂੰ ਅਸੀਂ ਜੀਰਾ, ਸੌਂਫ, ਅਜਵਾਇਣ ਦਾ ਕਾੜਾ ਕਹੀਦਾ ਵੀ ਤੁਸੀਂ ਕਾੜਾ ਬਣਾ ਕੇ ਪੀ ਲਓ। ਜਿੰਨੀਆਂ ਜਿਹੜੀਆਂ ਐਲੋਪੈਥਿਕ ਦਵਾਈਆਂ ਵੀ ਨੇ ਨਾ ਉਹ ਬੇਸਿਕਲੀ ਨਿਕਲੀਆਂ ਜੜੀਆਂ ਬੂਟੀਆਂ ਚੋਂ ਹੀ ਨੇ, ਪਰ ਉਹਨਾਂ ਨੇ ਬਹੁਤ ਜ਼ਿਆਦਾ ਕੰਸਨਟ੍ਰੇਟਿਡ ਕਰਕੇ ਨਾ ਉਹਦੇ ਕਰਕੇ ਉਹ ਸਾਈਡ ਇਫੈਕਟ ਹੁੰਦੇ ਨੇ। ਜਿੱਦਾਂ ਹੁਣ ਐਮਰਜੈਂਸੀ ਚਾਹੀਏ ਨਾ, ਪੇਨ ਕਿਲਰ ਲਾਉਂਦੇ ਨੇ ਇੰਜੈਕਸ਼ਨ, ਬਸਕੋਪੈਨ ਦਾ, ਐਂਟੀਸਪਾਜ਼ਮੋਟਿਕ, ਮਤਲਬ ਕਿਸੇ ਨੂੰ ਪੇਟ ਦਰਦ ਹੈ ਕਿਡਨੀ ਸਟੋਨ ਕਰਕੇ, ਹਨਾ, ਤੇ ਉਹ ਅਜਵਾਇਣ ਤੋਂ ਹੀ ਕੰਸਨਟ੍ਰੇਟ ਕਰਕੇ ਹਾਇਓਸਿਨ ਬਿਊਟਾਈਲ ਬਰੋਮਾਈਡ ਇੱਕ ਕੈਮੀਕਲ ਹੁੰਦਾ ਜਿਹੜਾ ਅਜਵਾਇਣ 'ਚ ਨੈਚੁਰਲੀ ਹੈਗਾ, ਇੰਨੀ ਮਾਤਰਾ 'ਚ ਹੈਗਾ, ਤੇ ਉਹ ਅਜਵਾਇਣ ਹੀ ਬੰਦਾ ਕਾੜਾ ਬਣਾ ਕੇ ਪੀ ਲੇ ਤੇ ਉਹ ਪੇਟ ਦਰਦ ਠੀਕ ਹੋ ਜਾਏਗਾ। ਉਹਦੇ ਲਈ ਟੀਕਿਆਂ ਦੀ ਲੋੜ ਹੀ ਨਹੀਂ ਪੈਂਦੀ। ਟੀਕਿਆਂ ਦੇ ਬੜੇ ਸਾਈਡ ਇਫੈਕਟ ਨੇ, ਮਤਲਬ ਸਿੰਪਟੋਮੈਟਿਕ ਟ੍ਰੀਟਮੈਂਟ ਕੀਤਾ ਜਾਂਦਾ ਔਰ ਓਵਰਡੋਜ਼ੇਜ ਕੀਤੀ ਜਾਂਦੀ ਹੈ, ਔਰ ਓਵਰਡੋਜ਼ੇਜ ਕਰਕੇ ਨਾ ਇੱਕ ਬਿਮਾਰੀ ਖਤਮ ਨਹੀਂ ਹੁੰਦੀ, ਦੂਜੀ ਬਿਮਾਰੀ ਸ਼ੁਰੂ ਹੋ ਜਾਂਦੀ ਹੈ। ਮੇਰੇ ਕੋਲ ਨਾ ਬਹੁਤ ਸਾਰੇ ਸਵਾਲ ਵੀ ਪੁੱਛਾਂਗੇ ਤੇ ਜੋ ਆਉਣ ਵਾਲੇ ਪ੍ਰੋਗਰਾਮ ਦੇ ਵਿੱਚ ਵੀ ਗੱਲਬਾਤ ਕਰਦੇ ਰਹਾਂਗੇ, ਕਿਉਂਕਿ ਇੰਨੀ ਜ਼ਿਆਦਾ ਸਾਡੇ ਮਨ ਦੇ ਵਿੱਚ ਵੀ ਸਵਾਲ ਨੇ, ਸਾਡੇ ਸਰੋਤੇ ਨੇ ਉਹਨਾਂ ਦੇ ਮਨ ਦੇ ਵਿੱਚ ਵੀ ਸਵਾਲ ਹੋਣਗੇ, ਕਿਉਂਕਿ ਇੰਨੀ ਜਲਦੀ ਇਹ ਸਾਰੀ ਜਾਣਕਾਰੀ ਇੱਕ ਪ੍ਰੋਗਰਾਮ 'ਚ ਮੁਸ਼ਕਿਲ ਹੋਏਗੀ। ਲੇਕਿਨ ਜੇਕਰ ਕਿਸੇ ਨੇ ਕੋਈ ਟ੍ਰੀਟਮੈਂਟ ਕਰਾਉਣੀ ਹੋਵੇ ਜਾਂ ਤਾਂ ਉਹਦਾ ਇਲਾਜ ਇਟ ਡਿਪੈਂਡਸ ਕਿ ਜੋ ਸਿਚੁਏਸ਼ਨ ਟੂ ਸਿਚੁਏਸ਼ਨ ਜਾਂ ਉਹਨਾਂ ਦੀ ਕੰਡੀਸ਼ਨ ਟੂ ਕੰਡੀਸ਼ਨ ਡਿਪੈਂਡ ਕਰਦਾ ਹੈ ਕਿ ਕਿਵੇਂ ਇਹ ਲੌਂਗ ਹੁੰਦਾ ਜਾਂ ਜਲਦੀ ਇਲਾਜ ਹੋ ਜਾਂਦਾ ਆਯੁਰਵੈਦਾ ਦੇ ਨਾਲ? ਇਹ ਸਿਚੁਏਸ਼ਨ ਟੂ ਸਿਚੁਏਸ਼ਨ ਡਿਪੈਂਡ ਕਰਦਾ ਜੀ। ਮੈਂ ਆਪਣੀ ਲਾਈਫ 'ਚ ਦੇਖਿਆ ਕਿ ਬਹੁਤ ਜਲਦੀ ਵੀ ਇਲਾਜ ਹੋ ਜਾਂਦਾ, ਕਈ ਬਿਮਾਰੀਆਂ ਦਾ ਤਾਂ ਇੰਨੀ ਛੇਤੀ ਰਿਜ਼ਲਟ ਮਿਲਦਾ,
ਇੱਕ ਬਿਮਾਰੀ ਹੁੰਦੀ ਹੈ ITP, ਬੜੀ ਰੇਅਰ ਬਿਮਾਰੀ ਹੈ। ਉਹਦੇ ਚ ਬਲੱਡ ਕੈਂਸਰ ਟਾਈਪ ਹੀ ਕਹਿ ਲਓ, ਪਲੇਟਲੈਟ ਬਣਦੇ ਹੀ ਨਹੀਂ ਹੈਗੇ ਬੱਚਿਆਂ ਦੇ ਜਾਂ ਵੱਡਿਆਂ ਦੇ ਵੀ ਨਾ, ਤੇ ITP। ਤੇ ਉਹਦੇ ਚ ਮੈਨੂੰ ਹੈਰਾਨਗੀ ਹੋਈ, ਮੈਨੂੰ ਆਪ ਨੂੰ, ਮੈਂ 15-20 ਸਾਲ ਦੀ ਪ੍ਰੈਕਟਿਸ ਤੋਂ ਬਾਅਦ ਮੈਂ ITP ਦਾ ਪੇਸ਼ੈਂਟ ਦੇਖਣੇ ਸ਼ੁਰੂ ਕੀਤੇ। ਹੁਣ ਮੇਰੇ ਕੋਲ ਬਹੁਤ ਪੇਸ਼ੈਂਟ ਨੇ ITP ਦੇ, ਤੇ ਬੜੀ ਛੇਤੀ ਰਿਜ਼ਲਟ ਆਉਂਦਾ ਹੈ, ਜਦਕਿ ਉਹ ਲਾਈਫ ਲੌਂਗ ਡਿਜ਼ੀਜ਼ ਹੈ। ਇੱਕ ਅਲਸਰੇਟਿਵ ਕੋਲਾਈਟਸ ਹੈਗੀ ਬਿਮਾਰੀ, ਉਹਦੇ ਚ ਮਤਲਬ ਕਿ ਪੇਸ਼ੈਂਟ ਨੂੰ ਲਾਈਫ ਲੌਂਗ ਐਲੋਪੈਥੀ ਦਵਾਈਆਂ ਕਹਿ ਦਿੰਦੇ ਨੇ ਵੀ ਤੁਹਾਡਾ ਤਾਂ ਹਮੇਸ਼ਾ ਲਈ ਖਾਣੀਆਂ ਨੇ। ਆਯੁਰਵੇਦ ਚ ਮੇਰੇ ਖਿਆਲ ਚ ਮਹੀਨੇ ਚ ਹੀ ਉਹ ਬੰਦਾ ਬਿਲਕੁਲ ਫਸਟ ਕਲਾਸ ਹੋ ਜਾਂਦਾ, ਮਹੀਨੇ 1.5 ਮਹੀਨੇ ਚ ਬਿਮਾਰੀ ਠੀਕ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਐਸਾ ਨਹੀਂ ਹੈਗਾ ਕਿ ਆਯੁਰਵੇਦ ਚ ਇਲਾਜ ਨਹੀਂ ਹੈਗਾ। ਆਯੁਰਵੇਦ ਦੀ ਜੜੀ ਬੂਟੀਆਂ ਦੇ ਕੰਬੀਨੇਸ਼ਨ ਜਾਣਨੇ ਬਹੁਤ ਜ਼ਰੂਰੀ ਨੇ। ਬਹੁਤ ਵੱਡਾ ਔਰ ਬੜਾ ਵਾਸਟ ਸਬਜੈਕਟ ਹੈ। ਇੰਨੇ ਵੱਡੇ ਗ੍ਰੰਥ ਨੇ, ਜੇ ਅਗਰ ਤੁਸੀਂ ਪ੍ਰੋਪਰਲੀ ਕੋਈ ਵੈਦ ਹੋਵੇ ਚੰਗਾ, ਜਿਹਨੇ ਪੜ੍ਹੇ ਹੋਣ ਸਾਰੀਆਂ ਜੜੀਆਂ ਬੂਟੀਆਂ ਦੇ ਕੰਬੀਨੇਸ਼ਨਸ, ਤੇ ਡੈਫੀਨੇਟਲੀ ਆਯੁਰਵੇਦ ਚ ਮਿੰਟਾਂ ਦੇ ਵਿੱਚ ਇਲਾਜ ਵੀ ਸੰਭਵ ਹੈਗਾ, ਪੋਸੀਬਲ ਹੈਗਾ। ਜਿੱਦਾਂ ਬੁਖਾਰ ਕਿਸੇ ਦੇ ਨਾ ਉਤਰਦਾ ਹੋਵੇ, ਇੱਕ ਜੜੀ ਬੂਟੀ ਕਾਲਮੇਘ ਔਰ ਗਿਲੋਏ ਹੈਗੀ ਹੈ, ਤੇ ਉਹ ਕਾਲਮੇਘ ਔਰ ਗਿਲੋਏ ਜਿਹੜੀ ਹੈ ਉਹਦਾ ਰਸ ਪਿਲਾਓ ਤੇ ਮਿੰਟਾਂ ਚ ਕਰੋਸਿਨ ਤੋਂ ਪਹਿਲਾਂ ਬੁਖਾਰ ਉਤਰਦਾ, ਟਾਈਲੀਨੋਲ ਤੋਂ। ਅੱਛਾ, ਕੀ ਬਾਤ ਹੈ। ਡਾਕਟਰ ਸਾਹਿਬ, ਇਹ ਤੁਸੀਂ MD ਹੋ, ਹਾਂਜੀ, ਇਹਦੀ ਡਿਗਰੀ ਜਿਹੜੀ ਹੁੰਦੀਆਂ ਨੇ ਇਕੱਲੇ ਇੰਡੀਆ ਚ ਹੀ ਨਹੀਂ ਕਿ ਬਾਹਰ ਵੀ ਕਿਸੇ ਮੁਲਕਾਂ ਚ ਆਯੁਰਵੈਦਿਕ ਡਾਕਟਰ ਦੀ ਡਿਗਰੀ ਹੋ ਸਕਦੀ ਹੈ ਜੀ? ਇਹ ਜੀ ਬੜਾ ਵਧੀਆ ਸਵਾਲ ਪੁੱਛਿਆ ਤੁਸੀਂ। ਐਕਚੁਅਲ ਚ ਇੰਡੀਆ ਚ ਆਯੂਸ਼ ਡਿਪਾਰਟਮੈਂਟ ਦੇ ਅੰਡਰ ਨਾ ਆਯੁਰਵੈਦਿਕ ਕਾਲਜਿਸ ਖੁੱਲੇ ਹੋਏ ਨੇ। 5 ਸਾਲ ਦਾ ਡਿਗਰੀ ਦਾ ਕੋਰਸ ਹੈ, BAMS ਉਹਨੂੰ ਕਹਿੰਦੇ ਨੇ। ਉਸ ਤੋਂ ਬਾਅਦ 3 ਸਾਲ ਦੀ MD ਹੁੰਦੀ ਹੈ, ਸਪੈਸ਼ਲਾਈਜੇਸ਼ਨ। ਮੈਂ MD ਕੀਤੀ ਸੀ ਹਰਬਲ ਫਾਰਮਾਕੋਲੋਜੀ ਦੇ ਵਿੱਚ। ਹਰਬਲ ਮਤਲਬ ਜਿੰਨੀਆਂ ਜੜੀਆਂ ਬੂਟੀਆਂ ਨੇ ਉਹਨਾਂ ਦੀ ਸਟੱਡੀਜ਼। ਔਰ ਇੰਡੀਆ ਤੋਂ ਬਾਹਰ ਜਿਹੜੇ ਨੇ ਨਾ, ਹੁਣ ਕੁਛ ਇੰਸਟੀਚਿਊਟਸ ਨੇ ਅਮਰੀਕਾ ਦੇ ਵਿੱਚ, ਕੈਲੀਫੋਰਨੀਆ ਦੇ ਵਿੱਚ ਜਾਂ ਫਲੋਰੀਡਾ ਔਰ ਨਿਊਯਾਰਕ ਵਾਲੀ ਸਾਈਡ, ਜਿਨ੍ਹਾਂ ਨੇ ਟਾਈ ਅਪ ਕੀਤੇ ਨੇ ਇੰਡੀਅਨ ਯੂਨੀਵਰਸਿਟੀਜ਼ ਦੇ ਨਾਲ। ਤੇ ਉਹ ਥੋੜਾ ਸ਼ੁਰੂ ਕਰ ਰਹੇ ਨੇ ਕੁਛ ਪਿਛਲੇ 5 ਸਾਲਾਂ ਤੋਂ। ਉਸ ਤੋਂ ਪਹਿਲਾਂ ਨਹੀਂ ਸੀ। ਕਈ ਕੰਟਰੀਜ਼ ਐਸੇ ਨੇ ਜਿਨ੍ਹਾਂ ਨੇ ਆਯੁਰਵੇਦ ਨੂੰ ਐਜ਼ ਇਟ ਇਜ਼, WHO ਨੂੰ ਤਾਂ ਐਜ਼ ਇਟ ਇਜ਼ ਐਜ਼ ਅ ਮੈਡੀਕਲ ਸਾਇੰਸ ਐਕਸੈਪਟ ਕੀਤਾ ਹੈ ਆਯੁਰਵੇਦ ਨੂੰ, ਔਰ ਹੰਗਰੀ ਦੇ ਵਿੱਚ ਐਜ਼ ਇਟ ਇਜ਼ ਐਕਸੈਪਟਡ ਹੈ। ਹੁਣ ਹੰਗਰੀ ਦੇ ਵਿੱਚ ਹੋ ਗਿਆ, 1-2 ਹੋਰ ਕੰਟਰੀਜ਼ ਨੇ, ਸਵਿਟਜ਼ਰਲੈਂਡ 'ਚ ਵੀ ਐਜ਼ ਇਟ ਇਜ਼ ਐਕਸੈਪਟ ਹੋਣ ਦੀ ਗੱਲ ਚੱਲ ਰਹੀ ਹੈ। ਤੇ ਕੁਛ ਯੂਨੀਵਰਸਿਟੀਜ਼ ਖੁੱਲ ਰਹੀਆਂ ਨੇ, ਬਟ ਅਜੇ ਪੂਰੀ ਤਰ੍ਹਾਂ ਨਾਲ ਉਹਨਾਂ ਨਹੀਂ ਹੈਗੀਆਂ ਯੂਨੀਵਰਸਿਟੀਜ਼। ਬਟ ਗ੍ਰੈਜੂਏਸ਼ਨ ਦੇ ਜਿੱਦਾਂ ਕਹਿੰਦੇ ਨਾ 100 ਆਵਰਸ ਕੋਰਸ, 50 ਆਵਰਸ ਕੋਰਸ, 500 ਆਵਰਸ ਕੋਰਸ, ਏਦਾਂ ਦੇ ਕੁਛ ਕੋਰਸਿਸ ਹੈਗੇ ਨੇ ਕੈਲੀਫੋਰਨੀਆ ਦੇ ਵਿੱਚ। ਠੀਕ ਹੈ, ਜਿਹੜੇ ਚੱਲ ਰਹੇ ਨੇ। ਜਿਹੜੀ ਡਾਕਟਰ ਸਾਹਿਬ ਤੁਸੀਂ ਗੱਲ ਆਖੀ ਹੈ ਕਿ ਇਹ ਬੜੇ ਪੁਰਾਣੇ ਸਮੇਂ ਤੋਂ ਬ੍ਰਹਮਾ ਦਾ ਲਿਖਿਆ ਵੇਦ ਹੈ ਆਯੁਰਵੈਦ ਪ੍ਰਤੀ, ਪਰ ਅੱਜ ਜਿਹੜੀ ਮਾਡਰਨ ਰਿਸਰਚ ਤੇ ਹੋ ਰਹੀ ਹੈ ਜੀ, ਅੱਜ ਤੇ ਕੰਮ ਕੀਤਾ ਜਾ ਰਿਹਾ, ਬਹੁਤ ਜ਼ਿਆਦਾ ਕੰਮ ਕੀਤਾ ਜਾ ਰਿਹਾ ਜੀ ਅੱਜ ਦੀ ਡੇਟ ਦੇ ਵਿੱਚ। ਕਿਉਂਕਿ ਜਿੱਦਾਂ ਦੱਸਿਆ ਨਾ, ਸਾਡੇ ਵਰਗੇ ਪੋਸਟ ਗ੍ਰੈਜੂਏਟ, ਉਸ ਤੋਂ ਬਾਅਦ PhD ਵੀ ਹੁੰਦੀ ਹੈ, ਔਰ ਸਾਰੀ ਰਿਸਰਚ ਕੀਤੀ ਜਾ ਰਹੀ ਹੈ। ਅੱਜ ਦੀ ਡੇਟ 'ਚ ਬਹੁਤ ਲਿਟਰੇਚਰ ਅਵੇਲੇਬਲ ਹੈ। ਈਵਨ ਫੋਰਨ ਕੰਟਰੀਜ਼ ਤਾਂ ਨੈਚੁਰਲ ਮੈਡੀਸਿਨ ਦੇ ਨਾਮ ਤੋਂ ਅਲੱਗ ਬ੍ਰਾਂਚ ਹੈਗੀ ਹੈ। ਇੰਡੀਆ 'ਚ ਆਯੁਰਵੇਦ ਕਹਿੰਦੇ ਨੇ, ਉੱਥੇ ਹਰਬਲ ਜਾਂ ਨੈਚੁਰਲ ਸਪਲੀਮੈਂਟਸ ਜਾਂ ਨੈਚੁਰਲ ਮੈਡੀਸਿਨ ਦੇ ਨਾਮ ਤੋਂ ਬਾਹਰ ਵੀ ਕੰਮ ਹੋ ਰਿਹਾ। ਪਰ ਬਾਹਰਲੇ ਕੰਟਰੀਆਂ ਤਾਂ ਸਿਰਫ ਜਿਹੜਾ ਜੜੀ ਬੂਟੀ ਦੇ ਕੈਮੀਕਲ ਦੇ ਉੱਪਰ ਕੰਮ ਕੀਤਾ ਜਾ ਰਿਹਾ, ਪਰ ਇੰਡੀਆ 'ਚ ਪਿਓਰ ਆਯੁਰਵੈਦਿਕ ਦੇ ਉੱਤੇ ਬਹੁਤ ਅੱਛੇ ਪੱਧਰ ਤੇ ਕੰਮ ਹੋ ਰਿਹਾ ਹੈਗਾ, ਬਹੁਤ ਜ਼ਿਆਦਾ ਰਿਸਰਚ ਹੋ ਰਹੀ ਹੈ। ਔਰ ਸਾਈਡ ਇਫੈਕਟਸ ਦਾ ਜ਼ਿਕਰ ਵਾਰ-ਵਾਰ ਆਉਂਦਾ ਜਦੋਂ ਆਪਾਂ ਐਲੋਪੈਥੀ ਦੀ ਗੱਲ ਕਰਦੇ ਹਾਂ। ਹਾਂਜੀ, ਕੋਈ ਕਿਸੇ ਤਰ੍ਹਾਂ ਦਾ ਸਾਈਡ ਇਫੈਕਟ ਜਿਹੜੀ ਆਯੁਰਵੈਦਿਕ ਦਵਾਈਆਂ 'ਚ ਵੀ ਹੈਗਾ ਜੀ? ਦੇਖੋ, ਆਯੁਰਵੇਦ 'ਚ ਇਹੋ ਜਿਹਾ ਸਾਈਡ ਇਫੈਕਟ ਹੈ ਨਹੀਂ ਕਿ ਵੀ ਕੋਈ ਬਹੁਤ ਜ਼ਿਆਦਾ ਕੋਈ ਨਵੀਂ ਬਿਮਾਰੀ ਪੈਦਾ ਹੋ ਜਾਏਗੀ ਜਾਂ ਕੋਈ ਨਵੀਂ ਚੀਜ਼ ਹੋ ਜਾਏਗੀ। ਸਾਈਡ ਇਫੈਕਟ ਕਹਿ ਸਕਦੇ, ਜਿੱਦਾਂ ਮੰਨ ਲਓ ਅਸੀਂ ਅਦਰਕ ਹੈ ਜਾਂ ਕਾਲੀ ਮਿਰਚ ਹੈ, ਅਗਰ ਅਸੀਂ ਮੂੰਹ 'ਚ ਪਾ ਲਈਏ, ਜ਼ਿਆਦਾ ਖਾ ਲਈਏ, ਡੋਜ਼ ਜ਼ਿਆਦਾ ਕਰ ਲਈਏ, ਤੇ ਉਹ ਓਬਵੀਅਸਲੀ ਸਾਨੂੰ ਗਰਮੀ ਵੀ ਪਏਗੀ, ਗਰਮੀ ਲੱਗੇਗੀ। ਤੇ ਲਾਲ ਮਿਰਚ ਖਾ ਲਈਏ ਜਾਂ ਹਰੀ ਮਿਰਚ ਖਾ ਲਈਏ, ਤੇ ਉਹ ਸਾਈਡ ਇਫੈਕਟ ਹੀ ਕਹਿ ਸਕਦੇ ਹਾਂ ਅਸੀਂ ਉਹਨੂੰ, ਹਨਾ। ਤੇ ਅਗਰ ਕੋਈ ਇਹੋ ਜਿਹਾ ਸਾਈਡ ਇਫੈਕਟ ਨਹੀਂ ਜੀ ਕਿ ਲਾਈਫ ਥ੍ਰੈਟਨਿੰਗ ਜਾਂ ਕੋਈ ਹੋਰ ਨਵੀਂ ਬਿਮਾਰੀ ਪੈਦਾ ਕਰਨ ਵਾਲਾ। ਕਈ ਜੜੀ ਬੂਟੀਆਂ ਹੁੰਦੀਆਂ ਨੇ, ਪੋਇਜ਼ਨਸ ਜੜੀਆਂ ਬੂਟੀਆਂ ਵੀ ਹੈਗੀਆਂ ਨੇ, ਜਿੱਦਾਂ ਗੁੰਜਾ ਰੱਤੀ ਹੋ ਗਈ, ਕੁਚਲਾ ਹੋ ਗਿਆ, ਹਨਾ, ਬਹੁਤ ਰੇਅਰ ਨੇ। ਉਹ ਵਤਸਨਾਭ ਹੋ ਗਿਆ, ਅਗਰ ਉਹਨਾਂ ਦੀ ਓਵਰਡੋਜ਼ੇਜ ਹੋ ਜਾਏ, ਪਰ ਉਹ ਤਾਂ ਜਿੱਦਾਂ ਅਫੀਮ ਵੀ ਜੜੀ ਬੂਟੀ ਹੈ, ਪਰ ਉਹ ਗਲਤ ਹੈ ਨਾ। ਅਗਰ ਉਹ ਜ਼ਿਆਦਾ ਓਵਰਡੋਜ਼ ਕਿਸੇ ਨੇ ਲੈ ਲਈ ਤੇ ਉਹਦੇ ਨਾਲ ਤਾਂ ਨੁਕਸਾਨ ਹੋਏਗਾ ਹੀ ਹੋਏਗਾ। ਪਰ ਕਾਮਨ ਤੌਰ ਤੇ ਜਿਹੜੀਆਂ ਆਮ ਜੜੀਆਂ ਬੂਟੀਆਂ ਨੇ ਨਾ, ਗੁੱਗਲ ਹੋ ਗਈ, ਚੰਦਨ ਹੋ ਗਿਆ, ਵਾਸਾ, ਬੜੀਆਂ ਅੱਛੀਆਂ ਜੜੀਆਂ ਬੂਟੀਆਂ ਨੇ। ਦਾਲਚੀਨੀ ਹੋ ਗਈ, ਹਲਦੀ ਹੋ ਗਈ,
ਹੁਣ ਹਲਦੀ ਦਾ ਕੀ ਸਾਈਡ ਇਫੈਕਟ ਆ, ਜ਼ਿਆਦਾ ਖਾ ਲਓਗੇ ਥੋੜੀ ਗਰਮੀ ਲੱਗੇਗੀ, ਬਸ ਪਾਣੀ ਪੀ ਲਓ, ਨਾਰੀਅਲ ਪਾਣੀ ਪੀ ਲਓ ਠੰਡਾ, ਤੇ ਠੀਕ ਹੋ ਜਾਏਗੀ। ਪਰ ਅੰਗਰੇਜ਼ੀ ਦਵਾਈਆਂ ਨਾਲ ਤਾਂ ਇਹ ਹੁੰਦਾ ਨਾ ਕਿ ਅਸੀਂ ਕੋਈ ਸਟੀਰੋਇਡ ਖਾ ਲਿਆ ਤੇ ਇੱਕਦਮ ਹੀ ਫਲੇਅਰ ਅਪ ਹੋ ਗਿਆ ਪੂਰੀ ਬੋਡੀ ਦੇ ਸਾਰਾ, ਜਾਂ ਅੰਦਰੋਂ ਦੀ ਕੁਛ ਨਾ ਕੁਛ ਸੀਰੀਅਸ ਸਾਈਡ ਇਫੈਕਟ ਹੋ ਜਾਂਦੇ ਨੇ ਐਲੋਪੈਥਿਕ ਦਵਾਈ। ਡਾਕਟਰ ਸਾਹਿਬ ਜਿਹੜੀ ਆਯੁਰਵੈਦਿਕ ਦੀ ਦਵਾਈ ਹੈ ਜੀ, ਇਹਦੇ ਵਾਸਤੇ ਪੇਸ਼ੈਂਟ ਨੂੰ ਦੇਖਣਾ ਜ਼ਰੂਰੀ ਹੈ ਕਿ ਜਾਂ ਵਿਦੇਸ਼ ਵਿੱਚੋਂ ਕੋਈ ਰਿਪੋਰਟਾਂ ਤੁਹਾਨੂੰ ਆਪਣੀਆਂ ਭੇਜ ਦਿਓ, ਉਹਦੇ ਹਿਸਾਬ ਨਾਲ ਵੀ ਇਲਾਜ ਕਰ ਸਕਦੇ ਹੋ? ਇਹ ਵੀ ਬੜਾ ਵਧੀਆ ਕੁਐਸਚਨ ਹੈ ਜੀ। ਅੱਜ ਕੱਲ ਤਾਂ ਲੋਕੀ ਰਿਪੋਰਟਾਂ ਦੇ ਨਾਲ ਹੀ ਇਲਾਜ ਕਰਨ ਲੱਗ ਪਏ ਨੇ, ਮੈਂ ਵੀ ਕਰ ਦਿੰਦਾ। ਵੈਸੇ ਮੇਰੇ ਕੋਲ ਸਟਾਫ ਹੈਗਾ ਕਾਫੀ, 10-15 ਡਾਕਟਰ ਵੀ ਰੱਖੇ ਨੇ ਮੈਂ, ਪੇਸ਼ੈਂਟਸ ਮੈਂ ਆਲ ਓਵਰ ਵਰਲਡ ਮੇਰੇ ਡਾਕਟਰ ਵੀ ਹੈਗੇ ਨੇ ਕਈ ਜਗ੍ਹਾ, ਤੇ ਈਵਨ ਕੈਲਗਰੀ ਚ ਵੀ ਮੇਰੇ ਇੱਕ ਡਾਕਟਰ ਸਾਹਿਬ ਬੈਠੇ ਨੇ ਮੇਰੇ ਸੈਂਟਰ। ਤੇ ਰਿਪੋਰਟਾਂ ਅੱਜ ਕੱਲ ਦੀ ਟੈਕਨੋਲੋਜੀ ਐਸੀ ਹੋ ਗਈ ਹੈ ਕਿ ਰਿਪੋਰਟਾਂ ਭੇਜ ਦਿੰਦੇ ਨੇ ਲੋਕੀ, ਔਰ ਅਸੀਂ ਉਹਨਾਂ ਦੇ ਹਿਸਾਬ ਨਾਲ ਟ੍ਰੀਟਮੈਂਟ ਸ਼ੁਰੂ ਕਰ ਦਈਦਾ। ਪਰ ਟ੍ਰੈਡੀਸ਼ਨਲੀ ਕੀ ਹੁੰਦਾ ਸੀਗਾ ਕਿ ਪਹਿਲਾਂ ਪੇਸ਼ੈਂਟ ਆਉਂਦਾ ਸੀਗਾ, ਉਹਦਾ ਡਾਇਗਨੋਸਿਸ ਕਰਨ ਵਾਸਤੇ ਅਸੀਂ ਉਹਦਾ ਨਬਜ਼ ਦੇਖੀ ਦੀ ਸੀ, ਉਹਦਾ ਯੂਰਿਨ ਦੇਖੀ ਦਾ ਸੀ, ਉਹਦੀ ਆਈਜ਼ ਦੇਖੀਆਂ ਸੀ, ਜੀਭ ਦੇਖੀ ਦੀ ਸੀ, ਹਨਾ। ਕਈ ਮੈਥਡ ਨੇ ਆਯੁਰਵੇਦ ਡਾਇਗਨੋਸਿਸ ਦੇ, ਵੀ ਕਿੱਦਾਂ ਬਿਮਾਰੀ ਨੂੰ ਡਾਇਗਨੋਸ ਕਿੱਦਾਂ ਕਰਨਾ ਹੈਗਾ, ਹਾਊ ਇਟ ਸ਼ੁਡ ਬੀ ਡਾਇਗਨੋਸਡ। ਉਹ ਅੱਜ ਕੱਲ੍ਹ ਡਾਇਗਨੋਸਿਸ ਪਹਿਲਾਂ ਹੀ ਕਰਾ ਚੁੱਕੇ ਹੁੰਦੇ ਨੇ ਲੋਕੀ। ਆਯੁਰਵੇਦ ਚ ਸਿੱਧਾ ਤਾਂ ਆਉਂਦਾ ਕੋਈ ਨਹੀਂ, ਆਯੁਰਵੇਦ ਚ ਆਉਂਦੇ ਨੇ ਜਿਹੜੇ ਪਹਿਲਾਂ ਡਾਕਟਰਾਂ ਕੋਲ ਧੱਕੇ ਖਾ ਚੁੱਕੇ ਨੇ, ਬਿਮਾਰੀ ਠੀਕ ਨਹੀਂ ਹੋ ਰਹੀ, ਹਨਾ, ਉਸ ਤੋਂ ਬਾਅਦ ਉਹ ਆਉਂਦੇ ਨੇ ਸਾਡੇ ਕੋਲ। ਫਿਰ ਉਹਨਾਂ ਦੀਆਂ ਟੈਸਟ ਔਰ ਡਾਇਗਨੋਸਿਸ ਪਹਿਲਾਂ ਹੀ ਹੋਇਆ ਹੁੰਦਾ, ਤੇ ਇਸ ਲਈ ਕੋਈ ਹਰਜ ਵੀ ਨਹੀਂ ਅਗਰ ਉਹ ਰਿਪੋਰਟ ਦੇ ਥਰੂ ਵੀ ਕਰ ਲਿਆ ਜਾਵੇ, ਕਿਉਂਕਿ ਪਹਿਲਾਂ ਹੀ ਡਾਇਗਨੋਸ ਹੈਗੀ ਬਿਮਾਰੀ, ਉਸ ਹਿਸਾਬ ਨਾਲ ਉਹਦਾ ਇਲਾਜ ਕੀਤਾ ਜਾ ਸਕਦਾ। ਡਾਕਟਰ ਸਾਹਿਬ ਇਹ ਜਿਹੜਾ ਇੱਕ ਕਿਉਂਕਿ ਆਯੁਰਵੈਦਿਕ ਨੈਚੁਰਲ ਤਰੀਕੇ ਨਾਲ ਤੁਸੀਂ ਜੜੀ ਬੂਟੀਆਂ ਨਾਲ ਠੀਕ ਕਰਦੇ ਹੋ, ਇਹ ਕਹਾਵਤ ਹੈ ਬੜੀ ਪੁਰਾਣੀ ਕਿ ਕਿਸੇ ਨੂੰ ਮਾਂ ਬਾਏ ਤੇ ਕਿਸੇ ਨੂੰ ਬਾਦੀ। ਉਹ ਤਾਂ ਤੁਹਾਡਾ ਗੁੱਸਾ ਦੇਖ ਕੇ ਬੰਦਾ ਜਾਂ ਤੁਹਾਡੀ ਬੋਡੀ ਨੂੰ ਪਛਾਣ ਕੇ ਇਹ ਕਿਹਾ ਜਾ ਸਕਦਾ ਕਿ ਇੱਥੇ ਕਿਹੜੀ ਦਵਾਈ ਕੰਮ ਕਰੇਗੀ। ਸੋ ਦੇਖਣਾ ਇੰਪੋਰਟੈਂਟ ਜਿਹੜਾ ਜੀ ਉਹ ਕਿਤੇ ਇੰਪੋਰਟੈਂਸ ਹੈਗੀ ਹੋਏਗੀ ਉਹਦੀ ਜ਼ਰੂਰ। ਬਿਲਕੁਲ ਚੰਗੀ ਗੱਲ ਕੀਤੀ ਤੁਸੀਂ। ਸਾਡੀਆਂ ਜਿਹੜੀਆਂ ਬਿਮਾਰੀਆਂ ਨੇ ਨਾ, ਸਾਡਾ ਸਰੀਰ ਜਿਹੜਾ ਹੈਗਾ, ਫਸਟ ਆਫ ਆਲ ਪ੍ਰਕਿਰਤੀ ਉਹਨੂੰ ਕਹਿੰਦੇ ਨੇ ਆਯੁਰਵੇਦ ਚ, ਵਾਤਿਕ, ਪੈਤਿਕ, ਕਫਜ, ਹਨਾ। ਵਾਤ ਵਾਯੂ ਵਾਲਾ ਸਰੀਰ ਹੁੰਦਾ ਕਈਆਂ ਦਾ, ਪਿੱਤ ਮਤਲਬ ਗਰਮੀ ਵਾਲਾ ਸਰੀਰ ਹੁੰਦਾ, ਕਫਜ ਮਤਲਬ ਠੰਡਕ ਵਾਲਾ ਸਰੀਰ ਹੁੰਦਾ। ਪ੍ਰਿਥਵੀ ਔਰ ਜਲ ਤੱਤਵ ਨਾਲ ਬਣਿਆ, ਹਨਾ, 5 ਤੱਤਵਾਂ ਨਾਲ ਸਾਡਾ ਸਰੀਰ ਬਣਿਆ। ਵਾਯੂ ਨਾਲ ਵਾਤ, ਪਿੱਤ, ਕਫ ਉਹਦੇ ਰਿਪਰੈਜ਼ੈਂਟੇਟਿਵ ਨੇ 5 ਤੱਤਵਾਂ ਦੇ, ਹਨਾ। ਵਾਯੂ, ਆਕਾਸ਼, ਅਗਨੀ, ਪ੍ਰਿਥਵੀ ਔਰ ਜਲ। ਤੇ ਹੁਣ ਇਹਨਾਂ ਨੂੰ ਵਾਤ, ਪਿੱਤ, ਕਫ ਦੇ ਹਿਸਾਬ ਨਾਲ ਪ੍ਰਕਿਰਤੀਆਂ ਚ ਵੰਡਿਆ ਗਿਆ 7 ਤਰ੍ਹਾਂ ਦੀਆਂ। ਹੁਣ ਹਰ ਬੰਦੇ ਦੀ 7 ਟਾਈਪਸ ਆਫ ਕੈਟਾਗਰੀ ਨੇ ਪ੍ਰਕਿਰਤੀ ਦੀ, ਔਰ ਦਵਾਈ ਵੀ ਜਿਹੜੀ ਸਾਡੀ ਜੜੀ ਬੂਟੀ ਆ ਅਸੀਂ ਉਸ ਹਿਸਾਬ ਨਾਲ ਦੇਣੀ ਹੈ। ਨਹੀਂ ਤਾਂ ਉਹਨੂੰ ਜੇ ਪਿੱਤ ਵਾਲੇ ਨੂੰ ਅਸੀਂ ਗਰਮ ਦਵਾਈ ਦੇਵਾਂਗੇ ਤਾਂ ਉਹਦੀ ਪਿੱਤ ਵੱਧ ਜਾਏਗੀ, ਜੇ ਵਾਯੂ ਵਾਲੇ ਨੂੰ ਅਸੀਂ ਠੰਡੀ ਦਵਾ ਦਾਂਗੇ ਉਹਦੀ ਵਾਯੂ ਵੱਧ ਜਾਏਗੀ, ਇਸ ਹਿਸਾਬ ਨਾਲ ਦੇਣੀ ਪੈਂਦੀ ਹੈ। ਪਰ ਜਿਹੜੀਆਂ ਬਿਮਾਰੀਆਂ ਵੀ ਨੇ ਨਾ, ਜੇ ਮੰਨ ਲਓ ਕਿਸੇ ਬੰਦੇ ਨੂੰ ਪਿੱਤ ਵਾਲੀ ਬਿਮਾਰੀ ਲੱਗੀ ਹੋਈ ਹੈ, ਮੰਨ ਲਓ ਕਿਸੇ ਨੂੰ ਅਲਸਰੇਟਿਵ ਕੋਲਾਈਟਸ ਆ ਜਾਂ ਐਸਿਡਿਟੀ ਹੈ ਜਾਂ ਉਹਦੇ ਛਾਲੇ ਪੈਂਦੇ ਨੇ ਜ਼ਿਆਦਾ, ਔਰ ਉਹ ਸਾਡੇ ਕੋਲ ਆਉਂਦਾ, ਮੰਨ ਲਓ ਕੋਈ ਰਿਪੋਰਟ ਭੇਜਦਾ ਦੂਰੋਂ ਦੀ, ਅਸੀਂ ਉਹਨੂੰ ਦੇਖ ਕੇ ਤਾਂ ਦੇਖ ਤਾਂ ਰਹੇ ਨਹੀਂ, ਸਾਨੂੰ ਸਿਰਫ ਰਿਪੋਰਟ ਆਈ ਹੈ ਉਹਦੀ, ਔਰ ਰਿਪੋਰਟ 'ਚ ਆਇਆ ਜੀ ਉਹਨੂੰ ਅਲਸਰੇਟਿਵ ਕੋਲਾਈਟਸ ਹੈਗਾ ਜੀ, ਉਹਦੀ ਗੱਡੀਆਂ 'ਚ ਛਾਲੇ ਨੇ, ਜਾਂ ਉਹਨੂੰ ਕੋਈ ਪੈਨਕੇਟਾਈਟਸ ਹੈ, ਜਾਂ ਉਹਨੂੰ ਕੋਈ ਪੇਟ ਦਾ ਕੈਂਸਰ ਹੈ। ਉਸ ਬਿਮਾਰੀ ਤੋਂ ਵੀ ਅਸੀਂ ਸਮਝ ਸਕਦੇ ਹਾਂ ਕਿ ਇਸ ਆਦਮੀ ਦੀ ਪ੍ਰਕਿਰਤੀ ਪਿੱਤ ਵਾਲੀ ਹੀ ਹੋਏਗੀ, ਕਿਉਂਕਿ ਇਹਨੂੰ ਬਿਮਾਰੀ ਉਹੋ ਜਿਹੀ ਲੱਗੀ ਹੈ। ਹਾਂ, ਇਸ ਤਰੀਕੇ ਨਾਲ ਵੀ ਅਸੀਂ ਐਨਾਲਿਸਿਸ ਕਰ ਸਕਦੇ ਹਾਂ ਵੀ ਇਹਨੂੰ, ਜੇ ਮੰਨ ਲਓ ਕਿਸੇ ਨੂੰ ਸੋਰਿਆਸਿਸ ਹੈ ਜਾਂ ਉਹਨੂੰ ਸਕਿਨ ਪ੍ਰੋਬਲਮ ਹੈ, ਤਾਂ ਅਸੀਂ ਐਨਾਲਿਸਿਸ ਕਰ ਸਕਦੇ ਇਹਨੂੰ ਪਿੱਤ ਦੀ ਤਸੀਰ ਹੋਏਗੀ ਇਹਦੀ, ਤਾਂ ਹੀ ਇਹਨੂੰ ਇਹੋ ਜਿਹੀ ਪਿੱਤ ਵਾਲੀਆਂ ਬਿਮਾਰੀਆਂ ਲੱਗੀਆਂ ਨੇ। ਪਿੱਤ ਵਾਲੀਆਂ ਬਿਮਾਰੀਆਂ ਅਲੱਗ ਹੁੰਦੀਆਂ ਨੇ, ਵਾਯੂ ਵਾਲੀਆਂ ਅਲੱਗ ਹੁੰਦੀਆਂ ਨੇ, ਕਫ ਵਾਲੀਆਂ ਅਲੱਗ ਹੁੰਦੀਆਂ ਨੇ। ਅਸੀਂ ਉੱਦਾਂ ਵੀ ਬੰਦੇ ਦੀ ਤਸੀਰ ਜਾਣ ਸਕਦੇ ਹਾਂ ਵੀ ਇਹਦੀ ਬਿਮਾਰੀ ਤੇ ਡਾਇਗਨੋਸ ਤੋਂ ਬਾਅਦ ਹੀ ਅਸੀਂ ਤਸੀਰ ਜਾਣ ਸਕਦੇ ਹਾਂ। ਬਿਨਾਂ ਦੇਖੇ ਵੀ ਸਾਨੂੰ ਅੰਦਾਜ਼ਾ ਲੱਗ ਜਾਂਦਾ ਵੀ ਇਹਦੀ ਤਸੀਰ ਇਹੀ ਹੋਏਗੀ, ਇਸ ਲਈ ਇਹਨੂੰ ਗਰਮ ਦਵਾਈ ਨਹੀਂ ਦੇਣੀ, ਇਹਨੂੰ ਠੰਡੀ ਦਵਾਈ ਦੇਣੀ ਹੈ। ਲੋਕਾਂ ਨੂੰ ਇਹ ਵੀ ਕਈਆਂ ਨੂੰ ਗਲਤਫਹਿਮੀ ਹੈ ਕਿ ਆਯੁਰਵੇਦਿਕ ਦੇਸੀ ਦਵਾਈਆਂ ਬੜੀਆਂ ਗਰਮ ਹੁੰਦੀਆਂ ਨੇ। ਆਮ ਪੁੱਛਦੇ ਨੇ ਕਿ ਸਰ ਅਸੀਂ ਦਵਾਈ ਗਰਮ ਤਾਂ ਨਹੀਂ ਹੈਗੀ? ਨਹੀਂ, ਐਸਾ ਕੁਛ ਨਹੀਂ ਹੈਗਾ। ਆਯੁਰਵੇਦ 'ਚ ਠੰਡੀਆਂ ਵੀ ਦਵਾਈਆਂ ਨੇ, ਗਰਮ ਵੀ ਦਵਾਈਆਂ ਨੇ। ਜਿੱਦਾਂ ਚੰਦਨ ਹੈ, ਬ੍ਰਹਮੀ ਹੈ, ਖਸ ਹੈ, ਹਨਾ, ਇਹ ਠੰਡੀਆਂ ਦਵਾਈਆਂ ਨੇ। ਤੇ ਅਕੋਰਡਿੰਗ ਟੂ ਡਿਜ਼ੀਜ਼, ਅਕੋਰਡਿੰਗ ਟੂ ਪੇਸ਼ੈਂਟ ਦੀ ਤਸੀਰ, ਅਸੀਂ ਉਸ ਹਿਸਾਬ ਨਾਲ ਫਿਰ ਇਹ ਠੰਡੀਆਂ ਜਾਂ ਗਰਮ ਦਵਾਈਆਂ ਦਿੰਦੇ ਹਾਂ ਬੈਲੈਂਸ ਕਰਨ ਲਈ। ਡਾਕਟਰ ਸਾਹਿਬ ਜਿਹੜੀ ਇੰਨੀ ਜ਼ਿਆਦਾ ਡਿਵੈਲਪਮੈਂਟ ਹੋਈ ਹੈ ਦੁਨੀਆ 'ਚ, ਔਰ ਇੰਨਾ ਜ਼ਿਆਦਾ ਐਨਵਾਇਰਮੈਂਟ ਤੇ ਇੰਨਾ ਜ਼ਿਆਦਾ ਕੁਦਰਤੀ ਜਿਹੜੇ ਸੋਮੇ ਸੀ ਉਹਨਾਂ ਨੂੰ ਖਤਮ ਕੀਤਾ ਗਿਆ, ਕੀ ਇਹਦੇ ਬਾਵਜੂਦ ਸਾਰੀਆਂ ਜੜੀ ਬੂਟੀਆਂ ਅਵੇਲੇਬਲ ਨੇ ਜੀ ਕਿਤੇ ਪਹਾੜਾਂ 'ਚ, ਕਿਤੇ ਹਿਮਾਲਿਆ ਜਾਂ ਕਿਤੇ ਇਹਨਾਂ ਥਾਵਾਂ ਤੇ?
ਬਿਲਕੁਲ ਅਵੇਲੇਬਲ ਨੇ ਜੀ। ਅੱਜ ਕੱਲ ਤਾਂ ਆਯੁਰਵੈਦਿਕ ਦਾ ਬਹੁਤ ਚੱਲ ਗਿਆ, ਟ੍ਰੈਂਡ ਚੱਲ ਗਿਆ, ਨਾਮ ਵੀ ਚੱਲ ਗਿਆ। ਇਹ ਜ਼ਰੂਰੀ ਨਹੀਂ ਹੈਗਾ ਕਿ ਪਹਾੜਾਂ 'ਚ ਹੀ ਅਵੇਲੇਬਲ ਹੋਣ। ਜਿਹੜੀ ਜੜੀਆਂ ਬੂਟੀਆਂ ਜਿਹੜੀਆਂ ਨੇ ਨਾ, ਉਹ ਕੁਛ ਜੜੀਆਂ ਬੂਟੀਆਂ ਪਹਾੜਾਂ 'ਚ ਨੇ, ਕੁਛ ਜੜੀਆਂ ਬੂਟੀਆਂ ਪਲੇਨਸ ਨੇ, ਕੁਛ ਨਦੀ ਦੇ ਕਿਨਾਰੇ ਨੇ, ਕੁਛ ਸਮੁੰਦਰ ਦੇ ਕਿਨਾਰੇ ਨੇ, ਹਨਾ। ਕੋਈ ਸਮੁੰਦਰੀ ਇਲਾਕੇ 'ਚ ਹੁੰਦੀਆਂ ਨੇ, ਕਈ ਹੁੰਦੀਆਂ ਨੇ ਪਥਰੀਲੇ ਇਲਾਕਿਆਂ 'ਚ, ਕਈ ਡੈਜ਼ਰਟ 'ਚ ਹੁੰਦੀਆਂ ਨੇ। ਤੋ ਹਰ ਜੜੀ ਬੂਟੀ ਦੇ ਅਲੱਗ ਅਲੱਗ ਗੁਣ ਨੇ। ਹੁਣ ਐਸੀਆਂ ਜੜੀਆਂ ਬੂਟੀਆਂ ਨੇ ਕਈ ਰਾਜਸਥਾਨ 'ਚ ਹੁੰਦੀਆਂ ਨੇ, ਸਾਡੇ ਡੈਜ਼ਰਟ 'ਚ ਹੁੰਦੀਆਂ ਨੇ। ਕਈ ਜੜੀਆਂ ਬੂਟੀਆਂ ਸਾਊਥ ਇੰਡੀਆ 'ਚ, ਸ਼੍ਰੀਲੰਕਾ 'ਚ ਹੁੰਦੀਆਂ ਨੇ ਜਾਂ ਤਾਮਿਲਨਾਡੂ 'ਚ ਹੁੰਦੀਆਂ ਨੇ। ਕਈ ਜੜੀਆਂ ਬੂਟੀਆਂ ਹਿਮਾਲਿਆ 'ਚ ਹੁੰਦੀਆਂ ਨੇ। ਤੋ ਹਰ ਇੱਕ ਜੜੀ ਬੂਟੀ ਦਾ ਆਪਣਾ ਆਪਣਾ ਐਨਵਾਇਰਮੈਂਟ ਹੈ, ਆਪਣਾ ਆਪਣਾ ਏਰੀਆ ਜਿੱਥੇ ਗਰੋ ਕਰ ਸਕਦੀ ਹੈ। ਜਿੱਦਾਂ ਗੂਗਲ ਹੈ, ਜਿੱਦਾਂ ਗੂਗਲ ਜਿਹੜਾ ਹੈ ਉਹ ਹੁਣ ਪਹਾੜਾਂ 'ਚ ਹੁੰਦਾ, ਗੂਗਲ ਡੈਜ਼ਰਟ 'ਚ ਹੁੰਦਾ। ਜਿਹੜੀ ਗੂਗਲ ਧੂਫ ਲੋਕੀ ਬਣਾਉਂਦੇ ਨੇ, ਗੂਗਲ ਧੂਫ ਬਾਲਦੇ ਵੀ ਉਹ ਇਸ ਲਈ ਬਾਲਦੇ ਨੇ ਵੀ ਉਹ ਸਾਰਾ ਐਨਵਾਇਰਮੈਂਟ ਕਲੀਨ ਰਹੇ, ਮੱਖੀ ਮੱਛਰ ਭੱਜੇ, ਜਰਮ ਸਾਰੇ ਮਰ ਜਾਣ। ਪੂਜਾ ਵੀ ਕਰਦੇ ਨੇ। ਪੂਜਾ ਗੂਗਲ ਇਸ ਲਈ ਜਲਾਈ ਦੀ ਹੈ ਕਿ ਸਾਰੇ ਜਿਹੜੇ ਭੂਤ ਪਿਸ਼ਾਚ ਨੇ ਸਾਰੇ ਭੱਜ ਜਾਣ। ਬੇਸਿਕਲੀ ਭੂਤ ਦਾ ਮਤਲਬ ਆਯੁਰਵੇਦ 'ਚ ਭੂਤ ਕਿਹਾ ਗਿਆ ਜਰਮਸ ਨੂੰ, ਬੈਕਟੀਰੀਆ ਵਾਇਰਸ ਨੂੰ, ਜਿਹੜੇ ਨਜ਼ਰ ਆਉਂਦੇ ਨੇ ਔਰ ਬਿਮਾਰੀ, ਉਹ ਜਿਹੜੀ ਬਿਮਾਰੀ ਪੈਦਾ ਕਰਦੇ ਨੇ, ਜਿਹਨੂੰ ਚਿੰਬੜ ਜਾਂਦੇ ਨੇ, ਹਨਾ। ਤੇ ਹਨਾ, ਉਹ ਗੂਗਲ ਦੀ ਧੂਫ ਚ ਜਗਾਈ ਦੀ ਹੈ। ਉਹ ਡੈਜ਼ਰਟ ਤੋਂ ਪੈਦਾ ਹੁੰਦਾ ਹੈ। ਏਦਾਂ ਹੀ ਤੁਲਸੀ ਹੈ, ਉਹ ਵੀ ਜਲਾਈ ਦੀ ਹੈ। ਹੋਲੀ ਬੇਸਲ ਜਿਹਨੂੰ ਚਰਚ ਦੇ ਵਿੱਚ ਅੰਗਰੇਜ਼ ਜਿਹੜੇ ਹੋਲੀ ਬੇਸਲ ਦਾ ਬਣਾਉਂਦੇ ਨੇ ਨਾ, ਪਾਣੀ ਬਣਾਉਂਦੇ ਨੇ, ਪਵਿੱਤਰ ਜਲ ਜਿਹਨੂੰ ਕਹਿੰਦੇ ਨੇ, ਉਹ ਤੁਲਸੀ ਦਾ ਬਣਿਆ ਹੋਇਆ ਬੇਸਿਕਲੀ। ਉਹ ਵੀ ਭੂਤਾਂ ਵਾਸਤੇ ਹੀ ਬਣਾਉਂਦੇ ਨੇ, ਜਾਂ ਭੂਤ ਪਿਸ਼ਾਚ ਜਿਹੜੇ ਡੈਵਲਸ ਨੂੰ ਬਚਾਉਣ ਵਾਸਤੇ, ਨੈਗੇਟਿਵ ਐਨਰਜੀ ਨੂੰ ਦੂਰ ਕਰਨ ਵਾਸਤੇ। ਤੇ ਉਹ ਬੇਸਿਕਲੀ ਬੇਸਿਕ ਤੁਲਸੀ ਜਿਹੜੀ ਸਾਡੀ ਹੈ, ਅਸੀਂ ਤੁਲਸੀ ਆਪਣੇ ਵਿਹੜੇ ਚ ਲਾਉਂਦੇ ਹਾਂ ਵੀ ਤੁਲਸੀ ਦੇ ਜਿੱਥੇ ਲੱਗੀ ਹੋਏਗੀ ਉੱਥੇ ਪੋਜ਼ਿਟਿਵ ਐਨਰਜੀ ਆਏਗੀ, ਨੈਗੇਟਿਵ ਆਏਗੀ ਨਹੀਂ। ਹਾਂ, ਤੇ ਇਹ ਜਿਹੜੀਆਂ ਬੂਟੀਆਂ ਹਰ ਜਗ੍ਹਾ ਤੇ ਅਲੱਗ ਅਲੱਗ ਵਾਤਾਵਰਨ ਚ ਉੱਗਦੀਆਂ ਨੇ। ਦੀਦੀ ਹੁਣ ਸਮੇਂ ਦੇ ਨਾਲ ਨਾਲ ਹੋ ਸਕਦਾ, ਜਿਵੇਂ ਤੁਸੀਂ ਗੱਲ ਕੀਤੀ ਕਿ ਜੜੀ ਬੂਟੀਆਂ ਵੱਖਰੀ ਉਹਨਾਂ ਦੀ ਐਨਵਾਇਰਨਮੈਂਟ ਚ ਨਹੀਂ ਨੇ, ਤੇ ਅੱਜ ਕੱਲ ਹੋ ਸਕਦਾ ਕਿ ਹੁਣ ਤੱਕ ਕਮਰਸ਼ੀਅਲ ਲੈਵਲ ਤੇ ਵੀ ਉਹਨਾਂ ਦੀ ਬਹੁਤ ਜ਼ਿਆਦਾ ਉਹਨਾਂ ਨੂੰ ਉਗਾਇਆ ਜਾਂਦਾ ਹੋਵੇ। ਬਹੁਤ ਉਗਾਇਆ ਜਾ ਰਿਹਾ ਜੀ। ਬੜੇ ਫਾਰਮਰਸ ਆਉਂਦੇ ਨੇ, ਮੇਰੇ ਕੋਲ ਵੀ ਆਉਂਦੇ ਨੇ ਕਈ, ਸਾਡੇ ਕੋਲ ਇੰਨੇ ਕਿੱਲੇ ਜਗ੍ਹਾ ਜੀ, ਫਲਾਣੀ ਜਗ੍ਹਾ ਹੈਗੀ ਆ, ਦੱਸੋ ਉੱਥੇ ਕਿਹੜੀ ਜੜੀ ਬੂਟੀ ਉੱਗੇਗੀ। ਅਸੀਂ ਉਹਨਾਂ ਨੂੰ ਦੱਸ ਦਈਦਾ ਵੀ ਤੇਰੀ ਜਗ੍ਹਾ ਪਥਰੀਲੀ ਹੈ ਕਿ ਤੇਰੀ ਪਾਣੀ ਲੱਗਦਾ ਕਿ ਨਹੀਂ ਲੱਗਦਾ, ਪਹਾੜੀ ਚ ਹੈਗੀ ਹੈ ਜਾਂ ਡੈਜ਼ਰਟ ਚ ਹੈਗੀ ਹੈ। ਤੇ ਆਲ ਓਵਰ ਇੰਡੀਆ ਤੋਂ ਮੇਰੇ ਕੋਲ ਆਉਂਦੇ ਨੇ ਫਾਰਮਰਸ, ਅਸੀਂ ਉਹਨਾਂ ਨੂੰ ਗਾਈਡ ਕਰ ਦਈਦਾ ਤੁਸੀਂ ਆਪਣੇ ਖੇਤਾਂ ਚ ਜੜੀ ਬੂਟੀ ਲਾ ਲਓ। ਪਰ ਮੇਕ ਸ਼ੋਰ ਉਹਨਾਂ ਨੂੰ ਔਰਗਨਾਈਜੇਸ਼ਨ ਦੱਸਦੀਆਂ ਨੇ ਵੀ ਇਹ ਔਰਗੈਨਿਕ ਜ਼ਰੂਰ ਟੈਸਟ ਕਰਵਾਉਣਾ, ਉਹਨੂੰ ਔਰਗੈਨਿਕ ਕਨਵਰਟ ਕਰਵਾਉਣਾ, ਖੇਤ ਨੂੰ ਬਿਲਕੁਲ ਉਹਨੂੰ ਸਫਾਈ ਕਰਵਾ ਕੇ ਨਾ, ਉਹਦੇ ਚ ਪੁਰਾਣੀਆਂ ਜਿਹੜਾ ਉਹਨਾਂ ਨੇ ਪੈਸਟੀਸਾਈਡ ਪਾਏ ਹੁੰਦੇ ਨੇ, ਜਾਂ ਫਿਰ ਉਹਦਾ ਸੋਇਲ ਟੈਸਟ ਕਰਵਾ ਕੇ ਉਹਨੂੰ ਪੂਰੀ ਉਹਦੀ ਚੇਂਜ ਕਰਾਈ ਦੀ ਹੈ ਸੋਇਲ, ਤਾਂ ਕਿ ਉਹ ਔਰਗੈਨਿਕ ਬਣ ਜਾਵੇ ਉਹਦੀ ਜਿਹੜੀ ਹੈ। ਉਸ ਤੋਂ ਬਾਅਦ ਉਹਦੇ ਫਿਰ ਟੈਸਟ ਕਰਵਾਈ ਦੇ ਨੇ, ਲੈਬ ਟੈਸਟ ਵੀ ਔਰਗੈਨਿਕ ਹੈ ਕਿ ਨਹੀਂ ਹੈ ਜਿਹੜੀ ਵੀ ਜੜੀ ਬੂਟੀ ਉਹਨੇ ਲਾਈ ਹੈ। ਤੇ ਉਸ ਹਿਸਾਬ ਨਾਲ ਫਿਰ ਡਾਕਟਰ ਸਾਹਿਬ ਥੋੜ੍ਹਾ ਜਿਹਾ ਆਪਾਂ ਗੱਲਬਾਤ ਕਰਨ ਤੋਂ ਪਹਿਲਾਂ ਦੱਸੋ ਕਿ ਹੁਣ ਬਹੁਤ ਸਾਰੇ ਲੋਕ ਇੱਥੋਂ ਇੰਡੀਆ ਆ ਰਹੇ ਨੇ, ਚੰਡੀਗੜ੍ਹ ਤੋਂ ਨਾ ਅਪਾਰਟਮੈਂਟ ਬਣਾਉਣੀ ਪਵੇਗੀ ਕਿ ਵਾਕ ਇਨ ਵੀ ਆ ਸਕਦੇ ਨੇ ਤੁਹਾਡੇ ਪਾਸ ਜੀ? ਕਲੀਨਿਕ ਕਿੱਥੇ ਆ, ਕੀ ਨਾਂ ਆ, ਕੀ ਟੈਲੀਫੋਨ ਹੈ ਇੰਡੀਆ ਦਾ, ਥੋੜ੍ਹਾ ਦੱਸੋਗੇ ਜੀ ਇਹਦੇ ਬਾਰੇ? ਮੇਰਾ ਕਲੀਨਿਕ ਹੈ ਜੀ planetajurveda.com ਦੇ ਨਾਮ ਤੋਂ ਮੇਰੀ ਵੈਬਸਾਈਟ ਹੈ। ਪਲੈਨਟ ਮਤਲਬ ਪੂਰੇ ਪਲੈਨਟ ਤੇ ਮੈਂ ਸੋਚਿਆ ਸੀ ਵੀ ਆਯੁਰਵੇਦ ਨੂੰ ਅਸੀਂ ਫੈਲਾ ਦੇਣਾ, ਇਸ ਲਈ planetajurveda.com ਵੈਬਸਾਈਟ ਹੈ। ਔਰ ਇਹ ਮੇਰੇ ਕੋਲ ਵਾਕ ਇਨ ਪੇਸ਼ੈਂਟ ਜਿਹੜੇ ਆਉਂਦੇ ਨੇ ਉਹ ਥਰੂ ਵੈਬਸਾਈਟ ਹੀ ਸਾਰੇ ਆਲ ਓਵਰ ਵਰਲਡ ਤੋਂ ਵਾਕ ਇਨ ਕਰਦੇ ਨੇ, ਸਾਰੇ ਪਾਸੇ ਆ ਜਾਂਦੇ ਨੇ, ਪੂਰੇ ਇੰਡੀਆ ਤੋਂ ਵੀ ਆਉਂਦੇ ਨੇ, ਬਾਹਰੋਂ ਵੀ ਆਉਂਦੇ ਨੇ। ਮੋਹਾਲੀ 'ਚ ਹੈਗਾ ਕਲੀਨਿਕ, 82 ਸੈਕਟਰ ਦੇ ਵਿੱਚ 627 ਨੰਬਰ ਪਲਾਟ ਹੈ ਮੋਹਾਲੀ ਦੇ ਵਿੱਚ। ਔਰ ਫੋਨ ਨੰਬਰ ਹੈਗਾ ਜੀ +91 172 521 4030। ਇਹ ਹਾਂਜੀ, ਇਸ ਨੰਬਰ ਤੇ ਮੇਰੇ ਕੋਲ ਹਾਂਜੀ ਅਪਾਇੰਟਮੈਂਟ ਲੈ ਕੇ ਆ ਜਾਂਦੇ ਨੇ ਲੋਕੀ। ਆਯੁਰਵੈਦਿਕ ਦੀ ਗੱਲਬਾਤ ਆਉਂਦੀ ਆ, ਆਉਂਦੇ ਦਿਨਾਂ 'ਚ ਫਿਰ ਤੁਹਾਡੇ ਨਾਲ ਕਰਾਂਗੇ ਵਿਸਥਾਰ ਵਿੱਚ ਜੀ। ਅੱਜ ਇੱਕ ਗੱਲ ਦੱਸ ਕੇ ਜਾਓ, ਸਾਡੇ ਸਰੋਤਿਆਂ ਨੂੰ ਲਾਭ ਹੋਵੇ ਤੁਹਾਡੇ ਆਉਣ ਦਾ। ਬਹੁਤ ਸਾਰੇ ਲੋਕ ਸ਼ੂਗਰ ਦੇ ਇੱਥੇ ਮਰੀਜ਼ ਦੇਸ਼ ਵਿਦੇਸ਼ 'ਚ ਵਸਦੇ ਨੇ, ਸਾਊਥ ਇੰਡੀਅਨ ਨੂੰ। ਇੱਕ ਤਾਂ ਇਹ ਦੱਸੋਗੀ ਕਿ ਬਹੁਤਾ ਲਾਈਫ ਸਟਾਈਲ ਹੈ, ਖਾਣ ਪੀਣ ਹੈ ਕਿ ਸਟ੍ਰੈਸ ਹੈ? ਬਹੁਤਾ ਮੇਨ ਕਾਜ਼ ਕੀ ਹੈ ਜੀ? ਬਹੁਤਾ ਇੱਕ ਤਾਂ ਸਟ੍ਰੈਸ ਹੈ ਜਿਹੜਾ ਕਿ ਸ਼ੂਗਰ ਨੂੰ ਵਧਾਉਂਦਾ ਹੈ। ਸ਼ੂਗਰ ਜਿਹੜੀ ਹੈ ਸਟ੍ਰੈਸ ਕਰਕੇ ਇਮੀਡੀਏਟਲੀ ਉੱਪਰ ਥੱਲੇ ਹੋ ਜਾਂਦੀ ਹੈ। ਦੂਸਰਾ ਬੋਡੀ ਵੇਟ ਹੋ ਗਿਆ, ਔਰ ਲਾਈਫ ਸਟਾਈਲ ਤਾਂ ਹੈਗਾ ਹੀ ਆ। ਰਾਤ ਨੂੰ ਲੇਟ ਜਿਹੜੇ ਸੌਂਦੇ ਨੇ, ਔਰ ਦਹੀਂ ਦੀ ਵਰਤੋਂ ਥੋੜੀ ਜਿਹੀ ਘਟਾ ਲਓ। ਮਿਲਕ ਐਂਡ ਮਿਲਕ ਪ੍ਰੋਡਕਟਸ ਅਗਰ ਅਸੀਂ
ਘਟਾ ਦਈਏ ਨਾ ਸ਼ੂਗਰ ਵਾਲੇ ਪੇਸ਼ੈਂਟ ਦਾ, ਤੇ ਉਹਦੇ ਨਾਲ ਇਮੀਡੀਏਟਲੀ ਦੇਖੋ ਜੀ ਸ਼ੂਗਰ ਲੈਵਲ ਡਾਊਨ ਆਉਂਦਾ, ਸ਼ੂਗਰ ਲੈਵਲ ਕੰਟਰੋਲ ਆਉਣਾ ਸ਼ੁਰੂ ਹੋ ਜਾਂਦਾ। ਤੇ ਮੈਂ ਐਡਵਾਈਸ ਕਰਦਾ ਮਿਲਕ ਐਂਡ ਮਿਲਕ ਪ੍ਰੋਡਕਟ ਬੰਦ। ਕੋਈ ਫਿਰ ਲੋਕੀ ਕਹਿੰਦੇ ਨੇ ਵੀ ਉਹ ਕੈਲਸ਼ੀਅਮ ਸਾਨੂੰ ਕਿੱਥੋਂ ਮਿਲੇਗਾ, ਕੈਲਸ਼ੀਅਮ ਕਿੱਥੋਂ ਮਿਲੇਗਾ। ਮੈਂ ਕਹਿੰਦਾ ਜਿੱਥੋਂ ਜਾਨਵਰਾਂ ਨੂੰ ਮਿਲ ਰਿਹਾ, ਜਾਨਵਰ ਵਿਚਾਰੇ ਜੰਗਲਾਂ 'ਚ ਰਹਿ ਰਹੇ ਨੇ, ਗਾਈਆਂ ਗਾਂ ਜਿਹੜੀ ਹੈ ਦੁੱਧ ਥੋੜਾ ਪੀਂਦੀ ਹੈ, ਜਾਂ ਜਿਹੜਾ ਜੰਗਲੀ ਜਾਨਵਰ ਨੇ ਜਿਬਰਾ ਹੋ ਗਿਆ, ਜਿਰਾਫ ਹੋ ਗਿਆ, ਉਹਨਾਂ ਦੀ ਹੱਡੀਆਂ ਦੇਖੋ, ਉਹਨਾਂ ਨੂੰ ਕੈਲਸ਼ੀਅਮ ਪੂਰਾ ਮਿਲ ਰਿਹਾ ਹਨਾ। ਉਹ ਦੇ ਆਰ ਟੇਕਿੰਗ ਆਲ ਵਿਟਾਮਿਨ ਡੀ ਨੈਚੁਰਲੀ, ਪਲੱਸ ਘਾਹ ਖਾਂਦੇ ਨੇ, ਹਰੀਆਂ ਅਸੀਂ ਸਬਜ਼ੀਆਂ, ਹਰੀਆਂ ਸਬਜ਼ੀਆਂ ਖਾਂਦੇ ਨਹੀਂ, ਸੈਲਡ ਅਸੀਂ ਖਾਂਦੇ ਨਹੀਂ। ਸ਼ੂਗਰ ਵਾਲੇ ਪੇਸ਼ੈਂਟ ਦੀ ਬਿਨਾਂ ਦਵਾਈਆਂ ਤੋਂ ਵੀ ਸ਼ੂਗਰ ਡਾਊਨ ਆ ਸਕਦੀ ਹੈ ਅਗਰ ਉਹ ਇੱਕ ਬਾਉਲ ਜਿਹੜਾ ਨਾ ਰੋਟੀ ਤੋਂ ਪਹਿਲਾਂ ਆਪਣਾ ਜਿਹੜੀ ਆਪਣਾ ਪਲੇਟ ਖਾਂਦਾ ਹੈ, ਰੋਟੀ ਖਾਣ ਲੱਗਦਾ, ਉਸ ਤੋਂ ਪਹਿਲਾਂ ਇੱਕ ਫੁੱਲ ਬਾਉਲ ਸੈਲਡ ਦਾ ਔਰ ਫਰੂਟਸ ਦਾ, ਨਟਸ ਐਂਡ ਸੀਡਸ ਦਾ ਇਹ ਬਣਾ ਕੇ, ਇੱਕ ਸਪਰਾਊਟਸ ਦਾ ਇਹ ਖਾ ਲਵੇ, ਉਹਨੂੰ ਰੋਟੀ ਦੀ ਲੋੜ ਹੀ ਨਹੀਂ ਪੈਗੀ, ਵਧੇਗਾ ਹੀ ਨਹੀਂ ਸ਼ੂਗਰ ਲੈਵਲ। ਮਿਲਕ ਪ੍ਰੋਡਕਟਸ ਬੰਦ ਕਰ ਦੇ, ਸੈਲਡ ਗ੍ਰੀਨ ਸ਼ੁਰੂ ਕਰ ਦੇ, ਦੇਖੋ ਸ਼ੂਗਰ ਲੈਵਲ ਕਿੱਦਾਂ ਡਾਊਨ ਆਉਂਦਾ ਹੈਗਾ। ਬਾਕੀ ਮੇਥੀ ਦੇ ਬੀਜ ਜਿਹੜੇ ਮੈਂ ਤੁਹਾਨੂੰ ਹੋਮ ਰੈਮਡੀ ਵੀ ਦੱਸ ਦਿੰਦਾ, ਮੇਥੀ ਹੋ ਗਈ, ਮੇਥੀ ਦੇ ਬੀਜ ਭਿਉਂ ਕੇ ਸਵੇਰੇ ਖਾ ਲਿਆ ਕਰੇ ਸ਼ੂਗਰ ਪੇਸ਼ੈਂਟ, ਵਾਯੂ ਵੀ ਠੀਕ ਰਹੇਗੀ ਉਹਦੀ ਹਨਾ। ਹਲਦੀ ਦਾ 1 ਚਮਚਾ ਲੈ ਲਿਆ ਕਰੇ, ਅੱਧਾ ਚਮਚਾ ਉਹਦੇ ਨਾਲ ਰੋਟੀ ਤੋਂ ਬਾਅਦ ਹਨਾ। ਏਦਾਂ ਹੀ ਬੜੀਆਂ ਜੜੀਆਂ ਬੂਟੀਆਂ ਨੇ। ਕਲੌਂਜੀ ਜਿਹੜੀ ਹੈ ਉਹ ਵੀ ਬਹੁਤ ਅੱਛੀ ਹੈ ਸ਼ੂਗਰ ਦੇ ਵਿੱਚ, ਕਲੌਂਜੀ ਦਾ ਹਾਂ, ਕਲੌਂਜੀ ਦੇ ਨਾਲ ਤਾਂ ਬਹੁਤ ਵਧੀਆ ਸ਼ੂਗਰ ਠੀਕ ਫਰਕ ਪੈ ਜਾਂਦਾ ਹਾਂ। ਏਦਾਂ ਹੀ ਹਨਾ, ਉਹ ਬਹੁਤ ਸਾਰੀਆਂ ਹਰਬਸ ਨੇ ਜਿਹੜੀਆਂ ਕਿ ਗੁੜਮਾਰ ਜੜੀ ਬੂਟੀ ਹੈ, ਦਾਰੂ ਹਲਦੀ ਹੈ, ਤੇ ਜਾਮਨ ਦੀ ਗੁਠਲੀ ਦਾ ਹੈਗਾ ਚੂਰਨ, ਜਾਮਨ ਦਾ ਨਾਮ, ਨਿੰਮ ਕਰੇਲੇ ਦੇ ਨਾਲ ਨਾ ਥੋੜੀ ਵਾਯੂ ਵੱਧ ਜਾਂਦੀ ਹੈ। ਲੋਕੀ ਆਮ ਤੌਰ ਤੇ ਨਿੰਮ ਕਰੇਲਾ ਖਾਂਦੇ ਨੇ, ਉਹਦੇ ਨਾਲ ਥੋੜਾ ਜਿਹੜੇ ਲੱਤਾਂ ਦੁਖਣੀਆਂ ਸ਼ੁਰੂ ਹੋ ਜਾਂਦੀਆਂ ਨੇ, ਤੇ ਨਿੰਮ ਕਰੇਲਾ ਮੈਂ ਨਹੀਂ ਰਿਕਮੈਂਡ ਕਰਦਾ। ਮੈਂ ਮੇਥੀ ਬੈਟਰ ਹੈ ਇਹਦੇ ਵਾਸਤੇ, ਸ਼ੂਗਰ ਕੰਟਰੋਲ ਕਰਨ ਵਾਸਤੇ ਹਨਾ। ਮੇਥੀ ਕਿੱਦਾਂ ਖਾਣੀ ਚਾਹੀਦੀ, ਕੋਈ ਖਾਸ ਤਰੀਕਾ ਉਹਨੂੰ? ਮੇਥੀ ਦੇ ਬੀਜ ਜਿਹੜੇ ਨੇ ਨਾ ਰਾਤ ਨੂੰ ਭਿਉਂ ਕੇ ਰੱਖ ਦਿਓ, ਤੇ ਸਵੇਰੇ ਉਹ ਜਿਹੜੇ ਬੀਜ ਨੇ ਉਹ ਅਸੀਂ ਚੱਬ ਲਓ ਬਸ 2 ਚਮਚੇ। ਅੱਛਾ ਜੀ, ਹਾਂ 2-3 ਚਮਚੇ ਚੱਬ ਲਓ। ਕਈ ਤਾਂ ਲੋਕੀ ਕਹਿੰਦੇ 5-10 ਚਮਚੇ ਚੱਬ ਲੈਂਦੇ ਨੇ, ਜ਼ਿਆਦਾ ਸਗੋਂ ਬਿਲਕੁਲ ਹੀ ਫਰਕ ਪੈ ਜਾਂਦਾ, ਪਰ ਮੈਂ ਇੰਨੀ ਵੀ ਨਹੀਂ ਰਿਕਮੈਂਡ ਕਰਦਾ, ਸਿੰਪਲੀ 2 ਚਮਚੇ ਬਹੁਤ ਨੇ। ਠੀਕ ਹੈ ਜੀ ਡਾਕਟਰ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ। ਐਂਡ ਕੋਈ ਮੈਸੇਜ, ਕੋਈ ਸੁਨੇਹਾ ਜੀ ਲੋਕਾਂ ਨੂੰ ਰੋਗ ਰਹਿਣ ਵਾਸਤੇ ਕੋਈ ਮੈਸੇਜ ਦਿਓ ਜੀ ਜ਼ਰੂਰ। ਲੋਕਾਂ ਨੂੰ ਰੋਗ ਰਹਿਣ ਮੈਸੇਜ ਇਹੀ ਹੈ ਵੀ ਆਪਣੀ ਸਿਹਤ ਦਾ ਖਿਆਲ ਰੱਖੋ, ਟੈਨਸ਼ਨ ਜ਼ਿਆਦਾ ਕੰਪੀਟੀਸ਼ਨ ਦੇ ਨਾਲ ਨਾ ਵੜੋ। ਜ਼ਿਆਦਾ ਕੰਪੀਟੀਸ਼ਨ 'ਚ ਵੜੇ ਹੋਏ ਨੇ ਲੋਕੀ, ਦਿਨ ਰਾਤ ਇੱਕ ਕੀਤਾ, ਰਾਤ ਨੂੰ ਟਾਈਮ ਤੇ ਸੋ। ਰੱਬ ਨੇ ਸਾਡੇ ਅੱਖਾਂ 'ਚ ਸੈਂਸਰ ਲਾਏ ਨੇ ਸਪੈਸ਼ਲ, ਜਿਹੜੇ ਜਾਨਵਰਾਂ ਦੀ ਅੱਖਾਂ 'ਚ ਵੀ ਲੱਗੇ ਨੇ। ਉਹ ਬਿਲਕੁਲ ਜਦੋਂ ਸੂਰਜ ਡੁੱਬਦਾ ਨਾ ਤਾਂ ਉਦੋਂ ਸੋ ਜਾਂਦੇ ਨੇ, ਤੇ ਅਸੀਂ ਸੂਰਜ ਡੁੱਬਦਾ ਤਾਂ ਅਸੀਂ ਫਿਰ ਵੀ ਕੰਮ ਕਰਦੇ ਰਹਿੰਦੇ ਹਾਂ, ਜਾਗਦੇ ਰਹਿੰਦੇ ਹਾਂ ਆਰਟੀਫਿਸ਼ੀਅਲ ਲਾਈਟ 'ਚ। ਇਸ ਲਈ ਟਾਈਮ ਸਿਰ ਸੋਣਾ ਬਹੁਤ ਜ਼ਰੂਰੀ ਹੈਗਾ, ਔਰ ਸਟ੍ਰੈਸ ਫ੍ਰੀ ਲਾਈਫ ਸਟਾਈਲ ਜੀਣਾ ਬਹੁਤ ਜ਼ਰੂਰੀ ਹੈ। ਬ੍ਰੇਕ ਜ਼ਰੂਰ ਲਓ ਆਪਣੇ ਵਰਕਿੰਗ ਸ਼ਡਿਊਲ ਤੋਂ। ਬਹੁਤ ਬਹੁਤ ਤੁਹਾਡਾ ਧੰਨਵਾਦ। ਥੈਂਕ ਯੂ ਸੋ ਮਚ। ਥੈਂਕ ਯੂ ਜੀ, ਥੈਂਕ ਯੂ ਵੈਰੀ ਮਚ। ਥੈਂਕ ਯੂ ਜੀ, ਥੈਂਕਸ ਅ ਲੋਟ। ਇਹ ਸਨ ਡਾਕਟਰ ਵਿਕਰਮ ਚੌਹਾਨ ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ। ਪਲੈਨਟ ਆਯੁਰਵੈਦਿਕ ਕਲੀਨਿਕ ਤੋਂ ਜੀ। ਹਾਂਜੀ, planetayurveda.com planetayurveda.com। ਹਾਂਜੀ, ਇੱਥੇ ਸਾਰੀ ਜਾਣਕਾਰੀ ਇਹਨਾਂ ਦੀ ਆ ਜਾਂਦੀ ਹੈ, ਫੋਨ ਨੰਬਰ ਵੀ ਆ ਜਾਂਦਾ ਹਾਂਜੀ, ਤੇ ਇਹਨਾਂ ਦਾ ਡਾਕਟਰ ਸਾਹਿਬ ਦੀ ਵੀ ਉੱਪਰ ਗੁਸ਼ਨ ਜੀ ਪਹਿਲਾਂ ਪਿਕਚਰ ਲੱਗੀ ਹੋਈ ਹੈ, ਐਂਡ ਅਬਾਊਟ ਹਿਮ ਐਂਡ ਜਿਹੜੀ ਟੀਮ ਆਫ ਡਾਕਟਰਸ ਹੈ ਉਹਨਾਂ ਦੀ ਵੀ ਪੂਰੀ ਇਨਫੋਰਮੇਸ਼ਨ ਹੈ। ਹਾਂਜੀ, ਵਰਲਡ ਵਾਈਡ ਡਾਕਟਰਸ ਨੇ, ਵਰਲਡ ਵਾਈਡ ਸਾਡੇ ਕਲੀਨਿਕਸ ਨੇ। ਅੱਛਾ ਜੀ, ਸਾਰੇ।